ग्रीवनवाद श्री गुरु अर्जन देव जी महाराज सतगुरां दे पावन अस्थान गुरद्वारा श्री बुरज साहब जी विखे श्री गुरु ग्रंथ साहब जी की हजूरी अंदर जुड़ मिल बैठे सब गुरु रूप गुरु खालसा साध संगत जी गुरदेव सतगुरां दी कृपा बख्शिश सदका अमृत वेले तो आप सब गुरु चरणां दियां हाजरियां भर रहे हो। महाराज मेहर करन सब दी हाजरी अपने चरणां विच प्रवान करन श्री गुरु ग्रंथ साहिब जी महाराज सतगुरां दे लड़ीवार कथा गुरु कृपा दे नाल हो रही है। सोठ राग दे अंदर श्री गुरु अर्जन देव जी महाराज दे अमृत बचन ने आओ इन्हां अमृत बचनां दी विचार करन अते सुन वास्ते गुरु की असीस प्राप्त करिए। सब आखो जी सतनाम श्री वाहिगुरु साहिब जी, फिर आखो सतनाम श्री वाहिगुरु साहिब जी, सतनाम श्री वाहिगुरु साहिब जी। सोरठ महला पंजवा, सदा सदा हर जापे कब बालक रखे अपे। तन गरीबनवाज सतगुरां दा अमृत बोल है सदा सदा हर जापे, ते विश्राम इंज लाउणा इंज नहीं पढ़ना, प्रभ बालक राखे आपे। इदां प्रभु जिहड़ा वो बच्चा बन गया, प्रभ बालक प्रभु बालक बन गया, विश्राम लाउणा प्रभु ते। सदा सदा हर जापे प्रभ बालक राखे आपे। महाराज वाहिगुरु करता पुरख जो है असी सारे उहदे धीआं पुत आ, उहदी साजी होई सृष्टि है, और वह अपने बच्चों की सदा ही रख्या करता है। और कोई एक दो बच्चा नहीं, भावें कि यह शब्द गुरु हरगोबिंद साहब जी की तंदुरुस्ती दे प्रथाए श्री गुरु अर्जन देव जी महाराज ने उच्चारण किया, पर नाल महाराज का यह भी बोलिया एक पिता एक सके हम बारक। असी सारे इको दी औलाद हैं, उस वाहिगुरु जी दे पैदा किए हुए हैं। जदों फिर वो परिवार नूं वो बच्चों को मुश्किल पैंदी है, फिर सब हाथ जोड़ के वो अगे अरदास करके कहिंदे आ तू मेरा माता तू मेरा पिता तू मेरा बंधप तू मेरा भ्राता। महाराज सच्चे पातशाह जी तू ही तू आ मेरा सब कुछ, भाव के जिदा लोग भरावान ते माण करते भी कोई मुश्किल पवे तो भरावान के लागे भरा खिलोंदे, तू अपने दे लागे खलोना जदों को तेरा आसरा लवे। जिवें माँ प्यो अपने बच्चों तत्ती वाह नहीं लगन देंदे, तू माँ प्यो बन के तो प्रतिपालना करता है। कुछ रिश्तेदार इदा के होंगे ने, वो किसी को कोई मुश्किल पई तो आ के साथ देंदे, किसी ने पैसे दते किसी ने कोई उदा किसी की खबर सार ली। जेड़े जेड़े भी लोग एक दूजे का साथ देंदे ने सारिया की गल देख के, तो महाराज गुरु अर्जन देव जी कहिंदे ने चंगे ने सारे ही पर तेरे वर्गा कोई भी नहीं, जिदे मगर तू खलोवें जिदी मदद तू करें उन्हों फिर दुनिया के होर किसी के अगे हाथ जोड़न की लोड़ ही नहीं पैंदी। बस उन्ना चिर असी इधर उधर तरले करने पैंदे आ जदों मनुख की एक छोटी जी गल आ पर वो डूंगी बड़ी। जदों मनुख की दिशा विगड़ जाए मुड़ के वो दशा विगड़ जाती है, जदों वो दिशा विगड़ जाए मुड़ के वो दशा विगड़ जाती। दिशा का भाव हुंदा भी एक निशाना एक टिकाणा एक टेक एक ओट। जदों उन्हूं ये ना पता लगे भी मैं ओट किहदी लैनी आ तो मुड़ के वो दशा विगड़ जाती। दशा कहिंदे हालत नूं, मुड़ के फिर वो पल्ले कख भी नहीं रहिंदा, हर गल विच उन्हूं परेशानी चिंता टेंशन पई रहिंदी है। जिन्हां की दिशा सही आ उन्हां की दशा भी सही है, आने वाले समय में भी जिन्हां की दिशा सही रहेगी
उन्हां दी दशा भी चढ़दी कला विच रहेगी। जदों जदों भी संसार की मर्यादा बिगड़ी है, लोगों नूं दुख पए आ, क्यों पए आ, लोगों की दिशा बिगड़ गई, दिशाहीन हो गए लोग। आ गुरु तेग बहादुर गरीब नवाज सच्चे पातशाह जी का शहीदी पुरब आ गया है। थोड़ी थोड़ी विचार अज तो असी आरंभ कर दें नाल ही, किवें मालक वाहिगुरु जी सारयां दी रक्षा करदे आ। देश दुनिया के दे लोग जदों दिशाहीन होए तो हर एक दी मर्यादा बिगड़ गई। राजा मर्यादा भुल गया, वजीर मंत्री अहलकार अफसर मर्यादा भुल गए अपनी, तो फिर गुरु नानक साहब जी नूं आण के फिर खलो के कहना पिया भी राजे शीं मुकदम कुत्ते, जाए जगायन बैठे सुते, चाकर नंदा पायन घाओ, रत पित कुटते हो चट जाओ। भाव महाराज ने आख्या भी वेखो मर्यादा इदां दी हो गई, जिन्होंने लोगों का आसरा बनना सी राजिया ने वह राजे शेर बन गए, तो राजिया के जेडे अफसर ने वड्डियां पदवियां ते बैठे वह कुत्ते बन गए। वो इस करके आख्या सी कि जंगल विच शेर शिकार करदा, शिकार करके वह मोटा मोटा मास खा जांदा सारा अपने शिकार का, थले किर जांदियां छोटियां छोटियां बोटियां ते डुल जांदा धरती ते खून। अगे अगे शेर चलता तो वह पिछे पिछे चलती है कुत्तियां दी वहीर, तो वह कुत्ते की करते हैं जड़िया बचिया खुचिया बोटियां वह भी खा जाते हैं, तो जोड़ा धरती से खून डुला हों भी चट जाते। महाराज कहिंदे ने राजिया ने लोगों लुट लिया है, तो रही खूंदी जी कसर सी राजिया के अफसर ने कढ़ दिती है। वह जिदा शेरों के मगर मगर कुत्ते चलते हैं ना, जो बचता खोजदा वह महाराज कहिंदे सी इन्हां दे आला अफसर जिहड़े आ वड्डे अफसर वह लोगों लुट लुट के खाई जाते। क्यों आख्या इन्नी गल, क्योंकि वह अपनी मर्यादा भुल गए। जदों जदों जिहड़ा जिहदी मर्यादा भुली, एको ही एक मर्द अगंबड़ा भाई गुरदास जी कहिंदे दुनिया ते पैदा होया जिहड़ा उठ के खलोता, क्योंकि मुगलां दे सामने गुरु नानक दे घर तो बिना तो कोई खलोंदा ही नहीं सी। ये बड़ी तगड़ी ललकार सी उस वेले दी, जदों मुगल आए आए तो पंजाब दे विचों दी लंघ के, तो इत्थे कोई भी नहीं सी बोलदा। कोई कहिंदा सी असीं मंत्रां नाल जित लैणा, कोई कहिंदा सी असीं ओह कर लांगे जे कर लांगे, हर एक दे प्रबंध फेल हो गए। तो मुगलां ने आण के दिने दुपहरे इस देश दे उत्ते कब्जा कर लिया, उठ के खलोता ही नहीं। एक गुरु नानक सी जिहड़ा उन्हां राजिआं दे सामने खलो के कहिंदा सी भी बाबर तेरा नाँ सही नहींगा, तेरा नाँ जाबर होना चाहिए। वाहिगुरु। औरंगजेब नूं गुरु नानक गुरु गोबिंद सिंह जी महाराज ने आख्या सी, औरंगजेब का अर्थ है तख्त का शिंगार, औरंग का भाव तख्त, वह फारसी के अखर ने, औरंग का अर्थ है तख्त, जेब का अर्थ है शिंगार, आ जड़ा बंदा तख्त का शिंगार। गुरु गोबिंद सिंह जी महाराज ने जफरनामा लिख के भेज के आख्या औरंगजेब तू तख्त का शिंगार नहीं, तख्त के उत्ते तू कलंक है, तेरे वर्गे बंदे जदों जदों भी तख्तों ते बहिंदे ने दुनिया सुख नहीं लैंदी। उदों ये हालत हो गई सी, उदों कोई किसी का आसरा ना लिया। एक गुरु नानक का घर खलोंदा सी डट के, और गुरु अर्जन देव जी ने भी इदा ही, गुरु अंगद देव जी महाराज शेर शाह सूरी दे अगे खलो गए डट के। गुरु अमरदास जी ने अकबर नूं मर्यादा समझाई, वह फिर सुधर गया। गुरु अर्जन देव जी महाराज जहांगीर दे नाल ये टक्कर नहीं रही, शहीदी दे दित्ती, पर अपने असूलों तो इधर उधर नहीं होए, अपनी मर्यादा नहीं छड़ी, सिद्धांत नूं पालिया भावें तत्ती तवी ते बहना पिया। छेवें पातशाह ने फिर उन्होंने जरूर यह दस्या भी इतने मेरे संत ही नहीं रेंदे, ये संतां नूं जदों लोड़ पवे तो सूरमे भी बन जाते। फिर चार वार जंगा करके तो शाहजहान नूं मिट्टी विच रोल दिता उन्हां दीआं फौजां नूं, फिर शांत रूप धारिया भी असीं लड़के राजी नहीं, असीं इस काम नहीं नहीं आए, साडा ते काम यह आ भी दुनिया नूं यह समझाउण आए हाँ भई जपो तां एको नामा अवर निराफल कामा। असी तो कहण आया भी आ कला कलेष ईरखा धड़ेबाजी ये एवें ही गल्लां ने, असल काम तो मनुख का यह आ भी जे जन्म लिया वा तो वह आण के इत्थे धरती ते जपे सतनाम श्री वाहिगुरु, फिर वह गल ना मने, फिर उन्होंने इधर तो ध्यान ना किया, क्योंकि इधर खंडे वाले बह गए सी मुड़के, इधर तो अगे भी नहीं सी कोई ध्यान करता। पर जदों फिर समा इदां दा आया, राजयां दी मर्यादा बिगड़दी गई, दुनिया नूं इन्ना तंग कीता, उन्हां दे घर विच फैसला हो गया। औरंगजेब ने आख्या इत्थे इक्को मजहब बनाउणा,
ਤੇ ਇਸ ਦੇਸ਼ ਨੂੰ ਇਸਲਾਮ ਦੇਸ਼ ਬਣਾਉਣਾ ਤੇ ਮੈਂ ਕਿੱਦਾਂ ਕਰਾਂ। ਉਹਨੇ ਆਪਣੀ ਅਕਲ ਦੇ ਨਾਲ ਤੁਰ ਪਿਆ, ਜੋ ਵੱਡੇ ਵੱਡੇ ਹਿੰਦੂਆਂ ਦੇ ਮੰਦਰ ਸੀ ਉਹਨੇ ਢਾ ਕੇ ਉਹਦੇ ਬੰਦਿਆਂ ਨੇ ਉਹਨਾਂ ਮੂਰਤੀਆਂ ਦੇ ਉੱਤੇ ਬਹਿ ਕੇ ਤੇ ਹੁੱਕੇ ਪੀਤੇ, ਔਰ ਫਿਰ ਹੁੱਕੇ ਪੀ ਕੇ ਉਹਨਾਂ ਵੇਸਵਾਵਾਂ ਨਚਾਈਆਂ ਉਹਨਾਂ ਮੰਦਰਾਂ ਦੇ ਵਿੱਚ। ਪਵਿੱਤਰ ਅਸਥਾਨ ਸੀ, ਕਿਉਂਕਿ ਜਿੱਥੇ ਜਿੱਥੇ ਵੀ ਕੋਈ ਤੀਰਥ ਬਣਦਾ ਉਹ ਐਵੇਂ ਨਹੀਂ ਬਣਦਾ, ਉੱਥੇ ਕੋਈ ਬੰਦਗੀ ਵਾਲੇ ਨੇ ਬਹਿ ਕੇ ਨਾਮ ਜਪਿਆ ਹੋਵੇ, ਕੋਈ ਇਤਿਹਾਸ ਹੋਵੇ ਤੇ ਤਾਂ ਤੀਰਥ ਬਣਦਾ, ਤੀਰਥ ਐਵੇਂ ਬਣ ਜਾਂਦੇ ਨੇ। ਹਰ ਇੱਕ ਦੇ ਧਰਮ ਸਥਾਨ ਦਾ ਸਤਿਕਾਰ ਸਾਰਿਆਂ ਨੂੰ ਕਰਨਾ ਚਾਹੀਦਾ, ਕਿਸੇ ਨੂੰ ਵੀ ਮਾੜਾ ਕਹਿਣ ਦੀ ਲੋੜ ਨਹੀਂ, ਕਿਉਂਕਿ ਕੋਈ ਮਾੜਾ ਹੈ ਹੀ ਨਹੀਂ ਦੁਨੀਆ 'ਤੇ। ਬੰਦਾ ਆਪੇ ਹੀ ਮਾੜਾ ਹੋ ਜਾਂਦਾ, ਤੈਨੂੰ ਦੁਨੀਆ ਮਾੜੀ ਦੱਸਣ ਲੱਗ ਪੈਂਦੀ। ਜਦੋਂ ਉਹਨੇ ਇਹ ਕੰਮ ਕੀਤਾ, 1, 2, 3, 4 ਜੈਪੁਰ, ਜੋਧਪੁਰ, ਪੁਸ਼ਕਰ, ਕਾਂਸੀ, ਬਨਾਰਸ, ਮਥੁਰਾ ਮੰਦਰ ਢਾ ਢਾ ਕੇ ਉਹਨੇ ਪੱਧਰੇ ਕਰ ਦਿੱਤੇ। ਅਤੇ ਇਹ ਵਿਚਾਰੇ ਜਿਹੜੇ ਹਿੰਦੂ ਧਰਮ ਦੇ ਲੋਕ ਸੀ, ਕਿਉਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਖਿਆ ਸੀ ਵੀ ਮਾਲਾ ਤਾਂ ਰੱਖੀ ਆ ਪਰ ਮਾਲਾ ਦੇ ਨਾਲ ਹੁਣ ਖੰਡੇ ਦੀ ਵੀ ਲੋੜ ਆ, ਪਰ ਇਹਨਾਂ ਦੀਆਂ ਅੱਖਾਂ ਹੀ ਨਹੀਂ ਖੁੱਲੀਆਂ, ਕੋਈ ਬੰਦਾ ਉੱਠ ਕੇ ਤੁਰਿਆ ਹੀ ਨਹੀਂ। ਸਗੋਂ ਗੁਰੂ ਨਾਨਕ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵਿਰੋਧਤਾ ਕਰਦੇ ਰਹੇ, ਰਾਜ ਦਰਬਾਰਾਂ ਵਿੱਚ ਜਾ ਕੇ ਉਹਨਾਂ ਰਾਜਿਆਂ ਦੀ ਪਿੱਠ ਪੂਰਦੇ ਰਹੇ ਜਿਨ੍ਹਾਂ ਨੇ ਮੁੜ ਕੇ ਫਿਰ ਇਹਨਾਂ ਦੇ ਮੰਦਰ ਢਾਏ। ਜਦੋਂ ਇਹ ਕੰਮ ਹੋ ਗਿਆ ਤਾਂ ਫਿਰ ਅੰਦਰਾਂ 'ਚ ਵੜ ਵੜ ਕੇ ਰੋਣ ਤੋਂ ਬਿਨਾਂ ਹੋਰ ਕਿਸੇ ਦੇ ਕੋਲ ਕੋਈ ਗੱਲ ਹੀ ਨਹੀਂ ਸੀ ਰਹੀ, ਕਿਉਂਕਿ ਉਹ ਕਹਿੰਦਾ ਸੀ ਨਿਕਲੋ ਬਾਹਰ, ਜਿਹੜਾ ਕਹਿੰਦਾ ਵੀ ਮੈਂ ਮੰਦਰ ਦਾ ਪੁਜਾਰੀ ਹਾਂ ਜਾਂ ਮੰਦਰ ਦਾ ਮੈਂ ਸੇਵਾਦਾਰ ਹਾਂ, ਅਤੇ ਕੋਈ ਵੀ ਨਹੀਂ ਸੀ ਕਹਿੰਦਾ। ਫਿਰ ਵੀ ਜਦੋਂ ਅਜੇ ਗੱਲ ਇੱਦਾਂ ਬਣਦੀ ਨਹੀਂ, ਕਿਉਂਕਿ ਹਿੰਦੂ ਆਪਣੇ ਘਰਾਂ 'ਚ ਬਹਿ ਕੇ ਪੋਥੀਆਂ ਪੜ੍ਹ ਰਹੇ ਨੇ, ਔਰੰਗਜ਼ੇਬ ਨੇ ਆਖਿਆ ਇਹ ਗੱਲ ਕਿੱਦਾਂ ਖਤਮ ਹੋਵੇ। ਉਹਦੇ ਮੌਲਵੀਆਂ ਨੇ ਇਕੱਠਿਆਂ ਹੋ ਕੇ ਆਖਿਆ ਕਿ ਇਸ ਦੇਸ਼ ਦੇ ਜਿਹੜੇ ਪ੍ਰਚਾਰਕ ਨੇ ਨਾ, ਜੇ ਕੋਈ ਕੌਮ ਮਾਰਨੀ ਹੋਵੇ ਤਾਂ ਕੌਮ ਦੇ ਪ੍ਰਚਾਰਕ ਮਾਰ ਦਿਓ, ਜਾਂ ਖਰੀਦ ਲਓ, ਉਹ ਬੋਲੀ ਤੁਹਾਡੀ ਬੋਲਣ ਲੱਗ ਪੈਣ, ਉਹ ਕਥਾ ਹੀ ਇੱਦਾਂ ਦੀ ਕਰਨ ਜਿੱਦਾਂ ਦੇ ਇਹ ਰਾਜੇ ਕਹਿੰਦੇ ਆ, ਅਤੇ ਫਿਰ ਵੀ ਚਲੋ ਇਹ ਕੌਮ ਜ਼ਿਆਦਾ ਚਿਰ ਨਹੀਂ ਰਹਿ ਸਕਦੀ, ਖਤਮ ਹੋ ਜਾਏਗੀ। ਅਤੇ ਜੇ ਨਹੀਂ ਤਾਂ ਜਿੰਨੇ ਵਿਦਵਾਨ ਨੇ ਉਹਨਾਂ ਵਿਦਵਾਨਾਂ ਦਾ ਸਿਰ ਲਾ, ਇਹਨਾਂ ਦੀ ਕੋਈ ਗੱਲ ਕਰਨ ਵਾਲਾ ਹੀ ਨਾ ਰਹੂ ਤਾਂ ਕਿੰਨਾ ਕੁ ਚਿਰ ਜੀਂਦੇ ਰਹਿਣੇ ਆ, ਨਾ ਰਹੇ ਕੋਈ ਪੋਥੀ ਪੜ੍ਹਨ ਵਾਲਾ ਅਤੇ ਨਾ ਰਹੇ ਕੋਈ ਪੋਥੀ ਸੁਣਨ ਵਾਲਾ। ਉਹਨੇ ਫਿਰ ਆਖਿਆ ਵੀ ਕਿੱਥੋਂ ਸ਼ੁਰੂ ਕਰਾਂ, ਉਹਨਾਂ ਕਹਿੰਦਾ ਦੇਸ਼ ਦੀ ਇੱਕ ਨੁੱਕਰ ਤੋਂ ਸ਼ੁਰੂ ਹੋ, ਅਤੇ ਜਿੱਦਾਂ ਵਾਢੀ ਪੈਂਦੀ ਆ ਨਾ ਇੱਦਾਂ ਵਾਢੀ ਪਾ ਦੇ ਪੂਰੇ ਦੇਸ਼ ਵਿੱਚ, ਕਸ਼ਮੀਰ ਤੋਂ ਲੈ ਕੇ ਅਤੇ ਕੰਨਿਆਕੁਮਾਰੀ ਤੱਕ ਕੋਈ ਜੀਂਦਾ ਨਾ ਛੱਡ। ਫਿਰ ਕਸ਼ਮੀਰ ਤੋਂ ਗੱਲ ਸ਼ੁਰੂ ਹੋ ਗਈ, ਉਹਨੇ ਆਪਣਾ ਪਹਿਲਾ ਗਵਰਨਰ ਬਦਲਿਆ ਅਤੇ ਨਵਾਂ ਗਵਰਨਰ ਆ ਦਿੱਤਾ ਸ਼ੇਰ ਮੁਹੰਮਦ ਖਾਨ। ਉਹਨੂੰ ਇਹ ਆਗਿਆ ਦੇ ਦਿੱਤੀ ਜਿਹੜਾ ਇਸ ਦੇਸ਼ ਦਾ ਬਾਸ਼ਿੰਦਾ ਆਪਣੇ ਆਪ ਮੁਸਲਮਾਨ ਬਣੇ, ਜੇ ਉਹਦੇ ਉੱਤੇ ਮੁਕੱਦਮਾ ਪਿਆ ਹੋਇਆ ਉਹਨੂੰ ਮੁਕੱਦਮਾ ਜਿਤਾ ਦਿਓ, ਜੇ ਬੰਦਾ ਗਰੀਬ ਆ ਉਹਨੂੰ ਕਿਸੇ ਤਗੜੇ ਦਾ ਘਰ ਮਿਲਾ ਦਿਓ, ਉਹਨੂੰ ਜਾਇਦਾਦ ਦੇ ਦਿਓ, ਜੇ ਕੋਈ ਨੌਕਰੀ ਲੈਣੀ ਚਾਹੁੰਦਾ ਤਾਂ ਨੌਕਰੀ ਦੇ ਦਿਓ, ਅਤੇ ਜਿਹੜਾ ਨਹੀਂ ਮੰਨਦਾ ਉਹਦਾ ਸਿਰ ਵੱਢ ਦਿਓ। ਜਦੋਂ ਕਸ਼ਮੀਰ ਤੋਂ ਇਹ, ਕਿਉਂਕਿ ਕਸ਼ਮੀਰ ਗੜ੍ਹ ਸੀ ਹਿੰਦੂ ਪੰਡਤਾਂ ਵਿਦਵਾਨਾਂ ਦਾ, ਕਸ਼ਮੀਰ ਉਹ ਮੁਸਲਮਾਨਾਂ ਦਾ ਤਾਂ ਉੱਥੇ ਕੋਈ ਕੰਮ ਹੀ ਨਹੀਂ ਸੀ, ਉੱਥੇ ਤਾਂ ਇਹ ਲੋਕ ਰਹਿੰਦੇ ਸੀ, ਰਿਸ਼ੀ ਮੁਨੀ ਵਿਦਵਾਨ ਲੋਕ ਰਹਿੰਦੇ ਸੀ, ਇਕਾਂਤ ਵਿੱਚ ਬਹਿ ਕੇ ਨਾਮ ਜਪਦੇ ਸੀ, ਕਥਾ ਕਰਦੇ ਸੀ, ਲਿਖਤਾਂ ਲਿਆ ਲਿਆ ਕੇ ਇੱਧਰ ਲੋਕਾਂ ਨੂੰ ਦਿੰਦੇ ਸੀ, ਹੋਰ ਤਾਂ ਦੂਜੇ ਦਾ ਕੰਮ ਹੀ ਨਹੀਂ ਸੀ ਕੋਈ ਵੀ। ਆ ਜਿੰਨੇ ਵੀ ਮੁਸਲਮਾਨ ਨੇ ਨਾ ਉਹ ਸਭ ਹਿੰਦੂ ਨੇ, ਜਿਨ੍ਹਾਂ ਨੇ ਉਦੋਂ ਜਾਨ ਬਚਾਈ ਅਤੇ ਮੁੜ ਕੇ ਉਹ ਮੁਸਲਮਾਨ ਬਣ ਗਏ। ਇਹਨਾਂ ਮੁਸਲਮਾਨਾਂ ਦੇ ਨਾਵਾਂ ਦੇ ਨਾਲ ਲੱਗ ਰਿਹਾ, ਕਿਸੇ ਦੇ ਨਾਲ ਸ਼ਰਮਾ ਲੱਗਦਾ, ਕਿਸੇ ਦੇ ਨਾਲ ਵਰਮਾ ਲੱਗਦਾ, ਕੋਈ ਅਗਰਵਾਲ ਆ, ਕੋਈ ਕੁਛ ਆ, ਮੁਸਲਮਾਨ ਤਾਂ ਵਰਮੇ ਸ਼ਰਮੇ ਹੁੰਦੇ ਹੀ ਨਹੀਂ। ਇਹ ਤਾਂ ਉਹ ਸੀ ਵਿਚਾਰੇ ਜਿਨ੍ਹਾਂ ਨੇ ਆਪਣੇ ਬੱਚੇ ਬਚਾ ਲਏ, ਜਿਨ੍ਹਾਂ ਨੇ ਆਪਣੀ ਜਿੰਦ ਬਚਾ ਲਈ ਅਤੇ ਆਖਿਆ ਅਸੀਂ ਮੁਸਲਮਾਨ ਹੀ ਬਣ ਜਾਂਦੇ ਹਾਂ, ਸਾਨੂੰ ਮਾਰਿਓ ਨਾ। ਡਰਦੇ ਵਿਚਾਰੇ ਬਣ ਗਏ, ਕਿਉਂਕਿ ਇਹਨਾਂ ਦੀ ਮਗਰ ਕੋਈ ਖਲੋਣ ਜੋਗਾ ਹੀ ਨਹੀਂ ਸੀ ਹੈਗਾ। ਫਿਰ ਉੱਥੇ ਧਰਮੀ ਲੋਕ ਵੀ ਸੀ ਜਿਹੜੇ ਕਹਿੰਦੇ ਸੀ ਨਹੀਂ ਧਰਮ ਛੱਡਣਾ, ਅਤੇ ਉੱਥੇ ਇੱਕ ਲੱਕੜ ਦਾ ਮੁੱਢ ਗੱਡਿਆ ਹੁੰਦਾ ਸੀ, ਮਨ ਪੁੱਛ ਲੈਂਦੇ ਸੀ ਕਿਉਂ ਭਾਈ ਧਰਮ ਛੱਡਣਾ, ਉਹਦਾ ਨਹੀਂ ਛੱਡਣਾ, ਨਹੀਂ ਛੱਡਣਾ ਤਾਂ ਰੱਖ ਫਿਰ ਇਹਦੇ ਉੱਤੇ ਸਿਰ, ਉਹ ਲੱਕੜ ਦੇ ਮੁੱਢ 'ਤੇ ਸਿਰ ਰੱਖਦੇ ਸੀ, ਸਿਰ ਲਾ ਕੇ ਪਰਾਂ ਕਰ ਦਿੰਦੇ ਸੀ। ਜਦੋਂ ਇੱਦਾਂ ਕਤਲੇਆਮ ਇੱਕ ਪਿੰਡ ਵਿੱਚ ਫੌਜ ਚੱਲ ਜਾਂਦੀ ਸੀ ਅਤੇ ਪਿੰਡ ਦੇ ਬਾਹਰ ਬਾਹਰ ਲੱਕੜ ਦਾ ਮੁੱਢ ਗੱਡ ਦਿੱਤਾ ਜਾਂਦਾ ਸੀ, ਸਾਰੇ ਪਿੰਡ ਦੀ ਲੈਣ ਲਵਾ ਦਿੰਦੇ ਸੀ। ਜਦੋਂ ਇੱਦਾਂ ਸ਼ੁਰੂ ਹੋਇਆ ਅਤੇ ਪੰਡਿਤ ਕਿਰਪਾ ਰਾਮ ਬੜੇ ਵਿਦਵਾਨ ਸੀ, ਸਿਆਣੇ ਸੀ, ਧਰਮ ਨਹੀਂ ਸੀ ਛੱਡਣਾ ਚਾਹੁੰਦੇ, ਉਹਨਾਂ ਨੇ ਬੜੀ ਦੇਵੀ ਦੇਵਤਿਆਂ ਦੀ ਆਰਾਧਨਾ ਕੀਤੀ, ਕੋਈ ਨਹੀਂ ਬੌੜਿਆ। ਫਿਰ ਉਹ ਗਏ ਅਮਰਨਾਥ ਦੀ ਗੁਫਾ ਵਿੱਚ, ਮੁੱਖ ਸਥਾਨ 'ਤੇ ਜਾ ਕੇ ਉਹਨਾਂ ਨੇ ਹਮਨ ਵੀ ਕੀਤਾ, ਬੜੀ ਆਰਾਧਨਾ ਕੀਤੀ, ਇੰਨੀ ਆਰਾਧਨਾ ਕੀਤੀ ਕਿ ਵਿਚਾਰਿਆਂ ਨੇ ਆਖਿਆ ਵੀ ਉੱਥੇ ਮੁਗਲਾਂ ਦੀ ਤਰਵਾਲ ਥੱਲੇ ਵੀ ਮਰਨਾ ਹੀ ਆ,
ਇੱਥੇ ਭੁੱਖੇ ਪਿਆਸੇ ਮਰ ਜਾਂਗੇ ਜਾਂ ਤਾਂ ਸਾਡੀ ਰੱਖਿਆ ਕਰ ਤੇ ਜਾਂ ਫਿਰ ਸਾਡੀ ਹੁਣ ਜਾਨ ਲੈ ਲਾ। ਫਿਰ ਜੋ ਇਤਿਹਾਸ ਵਿੱਚ ਲਿਖਿਆ ਹੋਇਆ ਬੇਹਾਲ ਹੋਣ ਤੱਕ ਦੀ ਕਗਾਰ 'ਤੇ ਜਦੋਂ ਆ ਗਏ ਤਾਂ ਫਿਰ ਉੱਥੋਂ ਆਵਾਜ਼ ਆਉਂਦੀ ਆ, ਸਮੇਂ ਸਮੇਂ ਦੀ ਬਾਤ ਹੁੰਦੀ ਆ। ਜਿਨ੍ਹਾਂ ਨੇ ਹੁਣ ਸ੍ਰਿਸ਼ਟੀ ਦੀ ਮਾਲਕ ਦੀ ਰੱਖਿਆ ਕਰਨੀ ਆ ਉਹ ਧਰਤੀ 'ਤੇ ਹੀ ਨੇ। ਦੇਵੀ ਦੇਵਤਿਆਂ ਦਾ ਸਮਾਂ ਨਹੀਂ ਹੁਣ ਧਰਤੀ 'ਤੇ ਆ ਕੇ ਅਸੀਂ ਤੁਹਾਡੀ ਰੱਖਿਆ ਕਰੀਏ। ਹੁਣ ਜਿਹੜੇ ਸ੍ਰਿਸ਼ਟੀ ਦੇ ਮਾਲਕ ਨੇ ਉਹਨਾਂ ਕੋਲ ਜਾਓ। ਉਹ ਕੌਣ ਨੇ? ਆਖਿਆ ਆਪ ਪਰਮੇਸ਼ਰ ਗੁਰੂ ਨਾਨਕ ਰੂਪ ਧਰ ਕੇ ਧਰਤੀ 'ਤੇ ਆਏ ਹੋਏ ਨੇ, ਗੁਰੂ ਨਾਨਕ ਦੀ ਸ਼ਰਨ ਵਿੱਚ ਜਾਓ, ਤੁਹਾਡਾ ਮਸਲਾ ਹੱਲ ਹੋ ਜਾਏਗਾ। ਉਹ ਫਿਰ ਉੱਥੋਂ ਉੱਠੇ ਅਤੇ ਗੁਰੂ ਨਾਨਕ ਦੀ ਗੱਲ ਲੱਭਦਿਆਂ ਵੀ ਨਨਕਾਣਾ ਸਾਹਿਬ ਨਹੀਂ ਹੈਗੇ, ਕਰਤਾਰਪੁਰ ਸਾਹਿਬ ਨਹੀਂ ਹੈਗੇ, ਅੰਮ੍ਰਿਤਸਰ ਦੀ ਸੋਭਾ ਸਭ ਨੇ ਸੁਣੀ ਹੋਈ ਸੀ। ਉਹ ਸ੍ਰੀ ਅੰਮ੍ਰਿਤਸਰ ਸਾਹਿਬ ਆ ਗਏ। ਅੰਮ੍ਰਿਤਸਰ ਆ ਕੇ ਅਤੇ ਉਹਨਾਂ ਨੇ ਪੁੱਛਿਆ ਵੀ ਗੁਰਤਾ ਗੱਦੀ 'ਤੇ ਕੌਣ ਆ ਹੁਣ? ਉਹਨਾਂ ਨੇ ਆਖਿਆ ਗੁਰੂ ਨਾਨਕ ਸਾਹਿਬ ਜੀ ਦੀ ਨਵੀਂ ਪੀੜ੍ਹੀ ਚੱਲ ਰਹੀ ਹੈ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਗੁਰਤਾ ਗੱਦੀ 'ਤੇ ਬਿਰਾਜਮਾਨ ਨੇ, ਅਤੇ ਉਹਨਾਂ ਨੇ ਤੁਹਾਡੀ ਪੁਕਾਰ ਸੁਣਨੀ ਆ, ਦੁਨੀਆਂ 'ਤੇ ਹੋਰ ਨਹੀਂ ਕੋਈ ਵੀ ਸੁਣ ਸਕਦਾ। ਮੈਂ ਫਿਰ ਬੇਨਤੀ ਕਰ ਦਿੰਦਾ, ਅੱਜ ਵੀ ਬੜੀ ਲੋੜ ਆ। ਸਾਡਾ ਤਾਂ ਇੱਕੋ ਹੀ ਸਿੰਘ ਉੱਠ ਕੇ ਖਲੋਤਾ, ਅੰਮ੍ਰਿਤਪਾਲ ਸਿੰਘ, ਅਤੇ ਇਹਨਾਂ ਨੂੰ ਮਿਰਚਾਂ ਲੱਗ ਗਈਆਂ ਸਾਰੀਆਂ। ਵਾਹਿਗੁਰੂ। ਅਜੇ ਤਾਂ ਬਾਕੀ ਬੜੇ ਪਏ ਹੋਏ ਆ, ਇਹ ਤਾਂ ਜਿਹੜਾ ਗੱਲ ਕਰਦਾ ਉਹਨੂੰ ਮਰਵਾ ਦਿਉ, ਉਹਨੂੰ ਮਰਵਾ ਦਿਉ, ਉਹਨੂੰ ਅਜੇ ਤਾਂ ਬਹੁਤ ਕੁਝ ਆ। ਜਿੱਦਾਂ ਕਲਗੀਧਰ ਪਾਤਸ਼ਾਹ ਜੀ ਕਹਿੰਦੇ ਸੀ ਮੇਰੇ ਭੱਥੇ 'ਚੋਂ ਕਦੀ ਤੀਰ ਨਹੀਂ ਮੁੱਕ ਸਕਦੇ, ਉਹਦਾ ਮਤਲਬ ਕੀ ਸੀ? ਮਤਲਬ ਸੀ ਵੀ ਇਸ ਘਰ ਵਿੱਚੋਂ ਸਿਰ ਲੱਥ ਯੋਧੇ ਨਹੀਂ ਕਦੀ ਮੁੱਕ ਸਕਦੇ। ਭੱਥਾ 'ਤੇ ਜਿਹੜਾ ਤੀਰਾਂ ਨਾਲ ਭਰੋ ਚਲਾਈ ਜਾਓ ਅਤੇ ਮੁੱਕ ਜਾਂਦਾ। ਇਹ ਮਰਦਾਂ ਦੀ ਇਹ ਗੱਲ ਹੁੰਦੀ ਆ ਵੀ ਜੇ ਤੂੰ ਮਾਣ ਹੋਵੇ ਨਾ ਵੀ ਸਾਡੇ ਘਰ ਬੜੇ ਨੇ, ਉਹ ਕਹਿੰਦਾ ਹੁੰਦਾ ਸੀ ਮੇਰੇ ਭੱਥੇ 'ਚ ਤੀਰ ਬੜੇ ਆ, ਇਹ ਨਹੀਂ ਮੁੱਕ ਸਕਦੇ। ਸਾਹਿਬ ਅੱਜ ਲੱਖਾਂ ਦੀ ਦੁਨੀਆ ਇਕੱਠੀ ਕਰਕੇ ਅਤੇ ਮਿੱਠੀਆਂ ਮਿੱਠੀਆਂ ਕਥਾ ਕਰਕੇ ਤੂੰ ਹਰੀਆਂ ਮਿਰਚਾਂ ਗਲ 'ਚ ਪਾ ਲਾ, ਤੂੰ ਨਿੰਬੂ ਟੰਗ ਲਾ ਉੱਥੇ, ਤੂੰ ਸਮੋਸੇ ਕਾਹਦੇ ਨਾਲ ਖਾਂਦੀ ਆ, ਤੂੰ ਲੱਡੂ ਕਾਹਦੇ ਨਾਲ ਖਾਂਦੀ ਆ, ਇਹੋ ਜਿਹੀਆਂ ਗੱਲਾਂ ਕਰਨ ਵਾਲੇ ਤਾਂ ਬਥੇਰੇ ਤੁਰੇ ਫਿਰਦੇ ਦੁਖੀ ਤਿੱਕੀ ਇੱਥੇ। ਅੱਜ ਵੀ ਧਰਮ ਦੀ ਬਹਾਲੀ ਵਾਸਤੇ ਕਿਸੇ ਆਗੂ ਦੀ ਲੋੜ ਵਾ, ਪਰ ਸਭ ਅੰਦਰਾਂ 'ਚ ਬੜੇ ਹੋਏ ਲੁਟੇਰੇ ਠੱਗ ਲੋਕ, ਕੋਈ ਕਿਸੇ ਸਾਹਮਣੇ ਨਹੀਂ ਆਉਂਦਾ, ਅਤੇ ਜੇ ਕੋਈ ਸੱਚ ਦੀ ਗੱਲ ਕਰਦਾ ਤਾਂ ਪੈਂਦੇ ਹੀ ਕਮੀਨੇ ਲੋਕਾਂ ਦੇ ਮੂੰਹ ਵਿੱਚੋਂ ਨਿਕਲਦਾ ਖਾਲਿਸਤਾਨੀ। ਦੱਸੋ, ਦੇਸ਼ ਦਾ ਸੰਵਿਧਾਨ ਜਿਹੜੀ ਗੱਲ ਨੂੰ ਨਹੀਂ ਰੋਕਦਾ, ਇਹ ਮੂਰਖ ਅੰਨੇ ਅਕਲ ਦੇ ਲੋਕ ਇੱਥੋਂ ਸ਼ੁਰੂ ਕਰਦੇ ਆ ਆਪਣੀ ਗੱਲ, ਜਾਂ ਕਹਿਣਗੇ ਇਹ ਅੱਤਵਾਦੀ। ਅੱਤਵਾਦੀ ਤਾਂ ਸਾਡਾ ਘਰ ਸ਼ੁਰੂ ਤੋਂ ਸੀ। ਗੁਰੂ ਨਾਨਕ ਸਾਹਿਬ ਅੱਤਵਾਦੀ ਨਾ ਬਣਦੇ ਤਾਂ ਇੱਥੇ ਬਚਣਾ ਹੀ ਕੋਈ ਨਹੀਂ ਸੀ। ਗੁਰੂ ਤੇਗ ਬਹਾਦਰ ਜੀ ਉਹ ਕੀ ਕਹਿੰਦੇ ਸੀ? ਉਹ ਮੁਗਲ, ਉਹ ਆਉਂਦੇ ਸੀ ਅਸੀਂ ਇਹਨਾਂ ਨੂੰ ਸੰਤ ਸਮਝਦੇ ਸਾਂ, ਇਹ ਤਾਂ ਅੱਤਵਾਦੀਏ ਆ। ਵਾਹਿਗੁਰੂ। ਮਤਲਬ ਵੀ ਇਹ ਸਰਕਾਰ ਦੇ ਵਿਰੁੱਧ ਖਲੋਂਦੇ ਆ। ਅਸੀਂ ਤਾਂ ਆਉਂਦੇ ਸਾਂ ਵੀ ਇਹ ਸਾਧੂ ਲੋਕ ਨੇ, ਇਹ ਤਾਂ ਸਾਰੇ ਅੱਤਵਾਦੀਏ ਆ। ਅਤੇ ਮਹਾਰਾਜ ਨੇ ਫਿਰ ਇਹ ਲਿਖਿਆ ਸੀ ਜੋ ਬਚਨ ਕੀਤੇ, ਉੱਥੇ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਹੋਇਆ, ਉਹ ਕਹਿੰਦੇ ਸੀ ਇਹ ਦੰਗਾ ਕਰਨ ਵਾਲੇ ਲੋਕ ਨੇ। ਅਤੇ ਫਿਰ ਨਿਹੰਗ ਸਿੰਘਾਂ ਨੇ ਖਲੋ ਕੇ ਸਾਹਮਣੇ ਆਖਿਆ ਸੀ ਵੀ ਬਿਲਕੁਲ ਜਾਤ ਗੋਤ ਹਮਰੀ ਹੈ ਦੰਗਾ, ਦੰਗਾ ਹੀ ਸਤਿਗੁਰ ਨੇ ਮੰਗਾ। ਉਹ ਕਹਿੰਦੇ ਸੀ ਸਾਡੀ ਜਾਤ ਹੀ ਦੰਗਿਆਂ ਵਾਲੀ ਆ, ਭਾਵ ਕਿ ਜਦੋਂ ਤੁਸੀਂ ਸਾਡੇ ਹੱਕਾਂ 'ਤੇ ਕਬਜ਼ੇ ਕਰਦੇ ਹੋ ਸਾਨੂੰ ਸਿਰ ਹੀ ਨਹੀਂ ਚੁੱਕਣ ਦਿੰਦੇ, ਅਤੇ ਦੰਗਾ ਤਾਂ ਫਿਰ ਆਪੇ ਹੋਣਾ, ਜੇ ਤੁਸੀਂ ਸਹੀ ਨਾਲ ਚੱਲੋ ਤਾਂ ਸਾਨੂੰ ਬੋਲਣ ਦੀ ਲੋੜ ਹੀ ਨਹੀਂ ਪਵੇ। ਫਿਰ ਉਦੋਂ ਉਹ ਸਾਡੇ ਗੁਰੂਆਂ ਨੂੰ ਅੱਤਵਾਦੀ ਕਹਿੰਦੇ ਸੀ, ਹੁਣ ਸਾਨੂੰ ਇਹ ਅੱਤਵਾਦੀ ਕਹਿੰਦੇ ਆ। ਪਰ ਅਸਲ ਵਿੱਚ ਪਹਿਲੋਂ ਮੁਗਲ ਅੱਤਵਾਦੀਏ ਸੀ ਅਤੇ ਹੁਣ ਜਿਹੜੇ ਰਾਜੇ ਰਾਜ ਕਰਦੇ ਆ ਹੁਣ ਇਹ ਅੱਤਵਾਦੀਏ ਆ, ਕਿਉਂਕਿ ਪ੍ਰਜਾ ਨੂੰ ਸੁੱਖ ਨਾਲ ਨਹੀਂ ਬਹਿਣ ਦਿੰਦੇ। ਰਹੋ ਵਿਚਾਰ, ਹੁਣ ਜਿਨ੍ਹਾਂ ਦਾ ਧਰਮ ਖਤਰੇ ਸੀ ਕਿ ਉਹਨਾਂ ਨੂੰ ਪੁੱਛ ਕੇ ਵੇਖੋ ਵੀ ਜਿਹਨੂੰ ਹੁਣ ਅਸੀਂ ਆਪਣਾ ਆਗੂ ਬਣਾ ਕੇ ਅੱਗੇ ਲਾਉਣ ਲੱਗੇ ਹਾਂ, ਉਹਦੀ ਮਾਂ ਨਹੀਂ ਹੈਗੀ ਕਿ ਉਹਦੀ ਘਰਵਾਲੀ ਨਹੀਂ ਹੈਗੀ ਕਿ ਉਹਦਾ ਬੱਚਾ ਨਹੀਂ ਹੈਗਾ ਕਿ ਉਹਦੇ ਰਿਸ਼ਤੇਦਾਰ ਨਹੀਂ ਹੈਗੇ, ਇਹਦੇ 'ਤੇ ਬਿਪਤਾ ਨਹੀਂ ਪੈਣੀ ਅਤੇ ਇਹਨੂੰ ਸਰਕਾਰ ਚੰਗਾ ਨਹੀਂ ਕਹੂਗੀ? ਜਦੋਂ ਅਸੀਂ ਸਰਕਾਰ ਦੇ ਵਿਰੁੱਧ ਇਹਨੂੰ ਖੜਿਆਂ ਕਰਨ ਲੱਗੇ ਅਤੇ ਘਰ ਅੱਗੇ ਰੋ ਕੇ ਇਹਨੂੰ ਸਰਕਾਰਾਂ ਨੇ ਹਾਰ ਥੋੜ੍ਹੇ ਪਾਉਣੇ ਆ, ਉਹਨਾਂ 'ਤੇ ਇਹੋ ਕਹਿਣਾ ਵੀ ਅਸੀਂ ਇਹਨੂੰ ਸੰਤ ਸਮਝਦੇ ਸਾਂ ਅਤੇ ਇਹ ਅੱਤਵਾਦੀਆ ਬਣ ਗਿਆ। ਆਹ ਹਾਲਤ ਉਦੋਂ ਸੀ ਅਤੇ ਆਹ ਹਾਲਤ ਹੁਣ ਵਾ, ਹੈ ਸੱਚ ਹੀ ਆ। ਭਾਵੇਂ ਕੰਨ ਸਿੱਧਾ ਫੜ ਲਓ ਅਤੇ ਭਾਵੇਂ ਲੱਤ ਥਾਣੀ ਪੜ ਲਓ, ਸੱਚ ਇਹੋ ਹੀ ਆ। ਜਦੋਂ ਵੀ ਤੁਸੀਂ ਉੱਠ ਕੇ ਖਲੋਵੋਗੇ ਸਰਕਾਰਾਂ ਇਹੋ ਕਹਿਣਾ ਵੀ ਇਹ ਅੱਤਵਾਦੀਏ ਜਿਹੜਾ ਮੰਗੇ, ਅਤੇ ਜਾਂ ਫਿਰ ਉਦੋਂ ਜਦੋਂ ਹਿੰਦੂਆਂ ਦੇ ਸਿਰ ਲਾਹਦੇ ਸੀ, ਅੱਜ ਵੀ ਚੁੱਪ ਕਰਕੇ ਮਾਰ ਖਾਈ ਜਾਓ ਅਤੇ ਸਿਰ ਲਵਾਈ ਜਾਓ ਅਤੇ ਫਿਰ ਠੀਕ ਆ ਸਭ ਕੁਝ। ਰਹੋ ਵਿਚਾਰ, ਉਹ ਫਿਰ ਆਖਿਆ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਕੋਲ ਜਾਓ। ਨਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਸ਼ਾਂਤੀ ਸਰੂਪ ਗਰੀਬ ਨਿਵਾਸ ਜੀ ਆਪਣੇ ਘਰ ਥੜੇ ਦੇ ਉੱਤੇ ਬੈਠ ਕੇ, ਅਤੇ ਸੰਗਤ ਜਿਹੜੀ ਆਉਂਦੀ ਆ ਉਹ ਵਿਹੜੇ ਵਿੱਚ ਬੈਠੀ ਸੀ ਮਹਾਰਾਜ ਦਾ ਘਰ, ਜਿਹਨਾਂ ਜਿਹਨਾਂ ਸੰਗਤਾਂ ਨੇ ਵੇਖਿਆ ਗੁਰੂ ਕਾ ਮਹਿਲ
श्री आनंदपुर साहब उत्थे दर्शन हो जाएगा तुहानू। अज भी वह थड़ा कामयाब आ, कश्मीर के पंडतों ने आप उहदे उत्ते पत्थर ला के ते कढ़ाई करा के लियांदी भी ये वह मुबारक थड़ा वा जिस थड़े दे उत्ते वह महापुरख बैठा होया सी जिन्हें अपना सीस दे के ते साडे धर्म की राखी की। सामने संगत बैठी सी तुहाडे वांग पर वह बेचारियां नूं कुछ नहीं सी चंगा लगता। वह जिदा कोई बड़ा दुखी दूरों ही दुवत्थड़ा मारदा हुंदा ना, वह महाराज का दरवाजा टप्पिया ते टप्पदिया सारी उची उची रोण लग पे। महाराज कहिंदे इदां नहीं करना पई, चुप करके बैठो, अपनी गल दसो गल की है। वह कहिंदे आ जी गल की दसीए, सारी दुनिया ते सानू नेरा ही नेरा देखदा, सानू आसरा नहीं कोई भी लभदा। महाराज ने आख्या की होया, वह आंदे जी हिंदू धर्म की गल करन वाला अज दुनिया ते कोई नहीं रहा। महाराज आख्या ये तो सदियां पुराना धर्म आ, ये तो बड़े बड़े अमीर वजीर राजे राणे बैठे हुए हैं, बड़े बड़े तगड़े लोग, वो गल क्यों नहीं करते। वो आंदे जी उन्हां सारिया अमीरां वजीरां राजिया राणिया ने अपने राज भाग बचाउण वास्ते मुगलों नूं अपने धीआं दे डोले दे के उन्हां नाल रिश्तेदारी पा ली आ, भी साडे राज बचे रहण, धर्म रहिंदा ते रहे, नहीं रहिंदा ते ना रहे। वाहिगुरू। महाराज ने आख्या ते बहुत माड़ी गल आ, ये तो पहले ही जामे विच ही असीं कहा सी जिन्हां खत्री लोग जिहड़े पढ़े हुए सी ना उन्होंने अपनी विद्या के सिर पर अपने हक मंगने से तो वह खत्री सगों उन्होंने बोली बोलन लग पे। महाराज कहिंदे मैं तो उदों ही पहले जामे च कहा सी खत्रियां तां धर्म छोड़िया मलेश भाखिया गई, वह बोली वह बोलन लग पे जिहड़ी मलेश कहिंदे आ, ते खत्री कित्थों रहे फिर। साहब गरीब नवाज जी कहिंदे ने हुण की होना चाहीदा, वह आंदे आ जी हुण तुहाडी सरन विच आए हाँ, सानू दरगाह वालों ये हुक्म आया भी गुरु नानक दे घर तो बिना तुहाडे धर्म की कोई राखी नहीं कर सकता, क्योंकि गुरु नानक सृष्टि का मालिक आ। शब्द आया है कि सदा सदा हर जापे प्रभ बालक राखे आपे, प्रभु अपने धियां पुत्तां की राखी कर सकता। आ जिन्ने रब बन बन के बैठे हुए ने ना, ये स्पष्ट हो गया भी इन्हां विचों रब कोई भी नहीं हैगा इन्हों विच, क्योंकि कोई सामने क्यों नहीं आता भी लियाओ तुहाडे मसलियां दा हल, कोई राजे नूं कहिंदा क्यों नहीं। राजे इन्हां दे डेरियां ते हैलीकॉप्टर तारदे आ, उह राजे दे मगर मगर चापलूस बन बन के तुरे फिरदे, तो उदा रब दुनिया नूं कहिंदे भी असीं रब बणे आ, गुरु बणे आ। गुरु ते उह सी जिहड़ा दो पैरां ते राजिआं नूं खड़िआं करके मूँह ते कहिंदा सी भी तेरे विच आह नुक्स आ, कोई गल ही नहीं करदा। साहिब गरीब नवाज सच्चे पातशाह जी कहिंदे आ तुहानूं हल दस दिंदे आ, ते हल इहदा उह दस्सिआ सी गुरु तेग बहादुर जी ने, सारे बैठे हुए सी साडे उह विद्वान पढ़दे हुंदे सी। गुरु तेग बहादुर जी कहिंदे ने सिर दित्तिआं बाज नहीं रहिणा धर्म, सिर दित्तिआं बाज नहीं रहिणा, दित्तिआं बाज नहीं रहिणा स धर्म, सिर दित्तिआं बाज नहीं रहिणा, सिर दित्तिआं बाज नहीं रहिणा धर्म, सिर दित्तिआं बाज नहीं रहिणा धर्म, सिर दित्तिआं बाज नहीं रहिणा, सिर दित्तिआं बाज नहीं रहिणा धर्म, सिर दित्तिआं बाज नहीं रहिणा, सिर दित्तिआं बाज नहीं रहिणा धर्म, सिर दित्तिआं बाज नहीं रहिणा। महाराज कहिंदे आ दो टुक सवाल जे इहदा जवाब जे कोई बंदा खड़ा करो। महाराज कहिंदे ने तुहाडे धर्म विच कोई इदां दा बंदा होवे जिन्ने जन्म तो लैके ते अज तक कदी झूठ ना बोलिया, पवित्र आत्मा चाहीदी है। गरीब नवाज जी कहिंदे सी आ वेखो लोकां दा हाल, मसीतां भी भरियां ने, मंदर भी भरे आ, ते महाराज कहिंदे ने ना उहनां दे उत्ते नमाजां दा असर हो रिहा, ना उहनां दे उत्ते मंत्रां दा असर हो रिहा। क्यों नहीं हुंदा भला? महाराज कहिंदे सी मानस खाणे करे नमाज, छुरी वगाइण तिन गल ताग। महाराज कहिंदे आ वेखो हालत की बन गई है, जिहड़े लोक लोकां गरीबां दा खून चोड़ चोड़ के पी रहे आ, अत्याचार करदे आ, महाराज कहिंदे मसीतां च जाके ते नमाजां पढ़दे आ, इहनां दीआं नमाजां दा की फायदा। गरीब नवाज जी ने आख्या सी राजा चौंकड़ी ना मारे ते कोई गल नहीं, राजा कथा कीर्तन सुन ना आवे ते कोई गल नहीं, सवेरे प्रभु नूं याद करके सिर्फ वह इन्ना काम करे भी अपनी प्रजा दे नाल न्याय करे। जेड़ा राजा प्रजा दे नाल न्याय करदा उहदी इहो ही बंदगी,
गुरु ग्रंथ साहब जी दे विच दर्ज है, जदों वो राजे लोग रियासतां दे हरिद्वार आए तो वह गंगा दे विचों पानी दियां चूड़ियां भर भर के ते वो चूड़ियां करन मारे कहिंदे की करदे हो, वो आंदे जी अपना मुख सुचा करदे हां, शरीर पवित्र करदे हां, कुछ चूड़ी पीनी आ, कुछ चूड़ी करके मूँह सुचा। मारे कहिंदे सी नहीं, राजे चुली नियाम की, राजे दी चूड़ी इहो ही आ भी वह प्रजा दे नाल न्याय करे, जिहड़ा प्रजा दे नाल न्याय नहीं करदा वह जिहड़े मर्जी धार्मिक तीर्थ ते तुरिया फिरे, मारे कहिंदे उहदा तीर्थ यात्रा बिल्कुल प्रवान नहीं होएगी। मानस खाने करे निवाज, लोगों नू खा जाण वाले लोग ही नमाजा पढ़ रहे, ते छुरी वगाइण तिल गल ताग, जिन्हां ब्राह्मणा ने गरीबां दी धौण ते छुरी रखी हुई है वह पुठे सीधे उपा दस दस के लोगों नू लुट रहे आ, मारे कहिंदे जनेऊ पा के तुरे फिरदे। ते तिन महाराज अगे कहिंदे आ जिहड़े वड्डे वड्डे खत्री लोग ने दफ्तरां विच बैठे हुए पढ़े लिखे खत्री लोग, तो ये की करते भला, क्यों आख्या सी सुरी वगाइण तिन गल ताग, खत्रियां नू इस करके आख्या इन्हां नू पढ़े लिखे हो, मुगल जिहड़े सी उह अनपढ़ जाहिल लोग सी, उह ते पागल लोग सी लड़ाके, पढ़िया लिखिया तो उन्हां च कोई भी नहीं सी, उन्हां ने इस देश दे खत्रियां नू चुणिया भी ये पढ़े लिखे लोग ने, इन्हां नू अपने दफ्तरां च बिठा के ते इन्हां कोलों राज प्रबंध चलाओ। तो वो जेडे साडे पढ़े लिखे लोग सी गुरु नानक साहब कहिंदे आ वह खत्रियो तुहां जनेऊ पाए हुए आ, ते तुसीं अपने भरावां दी गल करो कि जिहड़ा दफ्तर विच जांदा उहनूं उत्थे ही फसा दिंदे, जे सगों मुगलां दी चुगल दे विच तुसीं इहनां दे भरा, जे तुहाडे गल वी जनेऊ आ ते इहनां हिंदुआं लोकां दे गल विच वी जनेऊ आ, तुसीं कादे जनेऊ पाए हुए, तुसीं आपणिआं नूं फसाई जांदे हो। सुरी वगाइण तिन गल ताग, ते फिर अगों मारे कहिंदे तिन घर ब्राह्मण पूरे नाद, ब्राह्मण भी मारे कहिंदे ने उन्हां अमीरां दे घरां च जा जा के ते संख वजाउंदे भगती करदे जिन्हां दे घर बेईमानी दी माया वा, तिन घर ब्राह्मण पूरे ना ते उन्हां भी आए ओही साध। मारे कहिंदे आ जिहड़ा हराम दा उह खांदे आ बेईमानी दा दफ्तरां च बैठे होए, ते इह उन्हां दे घर कथा करके ते उन्हां दीआं बोलियां बोलदे आ भी जो खत्री करदे आ सही आ। मारे कहिंदे तुहानूं अपने हक वास्ते बोलना चाहीदा सी। अज भारत माता की जय कहिंदी की कहिंदी, अज ते साडे शहीदां ने उदा ही इहदी जय जयकार कराती, अज कदी जय जयकार ते उदण कहणी सी ते उदण को बोलिया ही नहीं। गरीब नवाज जी कहिंदे आ लभो कोई बंदा जिन्हें जन्म तो लैके अज तक झूठ ना बोलिया होवे, जिन्हें जन्म तो लैके अज तक परमेसर दा सवास नाम जपिया होवे, जिन्हें कदी भी किसे दा दिल ना दुखाया होवे, इहो जे बंदे दा जदों बलिदान हो जाएगा उदों तुहाडा धर्म बच जाएगा। ये हल जे और अंदर वड़ वड़ के माला फेर नाल अंदर वड़ वड़ के जो मर्जी भावें रोंदे रहो जो मर्जी करो। मारे कहिंदे जिदण मैं पहले जामे विच तुहानूं आखिया सी बाहर निकलो, बाबर आया वा बहुती फौज नेगी उहदे कोल और तुसीं बाहर निकल के खलोवो। मारे कहिंदे ने इन्नी दुनिया जे तुसीं इकट्ठे हो के ढेमा मार लगो ते तुसीं बाबर नूं भजा दिओगे, ते तुसी मैनू पहले जामे विच ये आख्या सी जेडे पठान सी इस देश विच रहिंदे ओ शराब ते कबाब ते अयाशपुणे दे विच गवाच गए, ते मारे कहिंदे ने पहले जामे विच ब्राह्मणा ने मैनू आख्या कि बाबा तू एक पासे हो जा, असी इत्थे बह के मंत्र पढ़ांगे, बाबर ते उहदी फौज नू मंत्रां दे नाल असी अन्या कर देंगे। ते मारे कहिंदे मैं उत्थे एमनाबाद बैठा होया भाई लालो दे लागे इहो गल करदा सां भई ना तो पठाणा दियां बंदूकां चलनियां क्योंकि शराब ही नहीं है, नशा ही नहीं छड़दे तो इन्होंने करना की है, ना इन्हां दियां बंदूकां चलणगियां, ना ब्राह्मणा दे मंत्र चलने ने, बाबर दे बंदे आ गए तो उन्हें जींदा कोई नहीं छड़ना, इहो जे मंत्र इन्हां दे कोल किहड़े आ जिहड़े भला मंत्र मारन ते फौज नूं अन्या कर देण। मारे कहिंदे सी कोई सोटा साटा फड़ो ते उत्थे खलोवो बाहर, पर इह कोई भी नहीं खलोते। गुरु तेग बहादुर जी कहिंदे मैं फिर कहा सी बाद विच जदों बाबर ने एमनाबाद विच सारे बंदे कतल कर दिते ते कल्लियां जनानियां रह गईयां, उन्हां दे वाल खुल्ले ते रोंदियां सी, ते मैं आके आख्या वेख भाई लालो कोई मुगल ना होवा अंधा कि ना परचा लाया। मारे कहिंदे कित्थे गए मंत्र पढ़न वाले, कोई होया मुगल अन्ना मंत्रां दे नाल, कदी फौजां मंत्रां दे नाल अन्नियां होण लगण ते फिर ते देशां नूं आ जंगी हथियार बनाउण दी लोड़ ही नहीं, मंत्र ही पढ़ी जाओ ते अगलियां नूं मारी जाओ। मारे कहिंदे मैं तो पहले जामे विच भी आख्या सी
ਹੁਣ ਵੀ ਜੇ ਤੋ ਅਸੀਂ ਆਪਣਾ ਧਰਮ ਬਚਾਉਣਾ ਚਾਹੁੰਦੇ ਤਾਂ ਤਰੀਕਾ ਇੱਕੋ ਹੀ ਜੇ ਕਿ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਉਹ ਫਿਰ ਅੱਗੇ ਤੋਂ ਵੀ ਬਹੁਤੇ ਰੋਏ ਉਹ ਕਹਿੰਦੇ ਆ ਮਹਾਰਾਜ ਕਹਿੰਦੇ ਹੁਣ ਕੋ ਰੋਂਦੇ ਹੋ ਤੁਸੀਂ ਹੱਲ ਪੁੱਛਿਆ ਸੀ ਮੈਂ ਦੱਸ ਦਿੱਤਾ ਉਹ ਕਹਿੰਦੇ ਜੀ ਰੋਂਦੇ ਇਸ ਕਰਕੇ ਆ ਭਈ ਬੰਦੇ ਤਾਂ ਬੜੇ ਨੇ ਸਾਡੇ ਦੇਸ਼ ਵਿੱਚ ਬੜੇ ਬੜੇ ਜਪੀ ਤਪੀ ਕਹਾਉਣ ਵਾਲੇ ਬੜੇ ਆ ਪਰ ਜਿੱਦਾਂ ਦਾ ਬੰਦਾ ਤੁਸੀਂ ਕਹਿੰਦੇ ਹੋ ਇੱਦਾਂ ਦਾ ਤਾਂ ਸਾਰੇ ਦੇਸ਼ 'ਚ ਨਹੀਂ ਹੈਗਾ ਸਾਡੇ ਧਰਮ 'ਚ ਨਹੀਂ ਹੈਗਾ ਕੋਈ ਮਹਾਰਾਜ ਨੇ ਆਖਿਆ ਕਿਉਂ ਉਹ ਕਹਿੰਦੇ ਜੀ ਇੱਦਾਂ ਦਾ ਬੰਦਾ ਕਿੱਥੋਂ ਲਿਆਈਏ ਲੱਭ ਕੇ ਵੀ ਜਿਹਨੇ ਜਨਮ ਤੋਂ ਲੈ ਕੇ ਅੱਜ ਤੱਕ ਕਦੀ ਝੂਠ ਨਾ ਬੋਲਿਆ ਹੋਵੇ ਇੱਦਾਂ ਦਾ ਬੰਦਾ ਕਿੱਥੋਂ ਲਿਆਈਏ ਵੀ ਜਿਹਨੇ ਜਿਉਂ ਹੋਸ਼ ਸੰਭਾਲੀ ਅਤੇ ਸਵਾਸ ਸਵਾਸ ਨਾਮ ਜਪਿਆ ਵੀ ਜਿਹਨੇ ਆਪਣੇ ਸਵਾਸ ਕਦੀ ਵਿਰਥਾ ਹੀ ਨਹੀਂ ਜਾਣ ਦਿੱਤੇ ਇੱਦਾਂ ਦਾ ਬੰਦਾ ਕਿੱਥੋਂ ਲਿਆਈਏ ਜਿਹਨੇ ਕਦੀ ਕਿਸੇ ਦਾ ਦਿਲ ਨਾ ਦਿਖਾਇਆ ਅਸੀਂ ਤਾਂ ਮਿੰਟ ਮਿੰਟ ਲੋਕਾਂ ਦੇ ਪਲ ਪਲ ਦਿਲ ਦਿਖਾਉਂਦੇ ਹਾਂ ਸਾਡੇ ਕਿਤੇ ਇਹੋ ਜਿਹਾ ਬੰਦਾ ਹੀ ਕੋਈ ਨਹੀਂ ਹੈਗਾ ਮਹਾਰਾਜ ਨੇ ਰਾਹ ਦੱਸ ਦਿੱਤਾ ਸੀ ਗੁਰੂ ਤੇਗ ਬਹਾਦਰ ਜੀ ਨੇ ਮੈਂ ਇੱਥੇ ਸਪਸ਼ਟ ਕਰਦਿਆਂ ਗੁਰੂ ਤੇਗ ਬਹਾਦਰ ਜੀ ਨੇ ਨਹੀਂ ਸੀ ਕਿਹਾ ਵੀ ਜੇ ਤੁਹਾਡੇ ਵਿੱਚ ਨਹੀਂ ਹੈਗਾ ਤਾਂ ਮੈਂ ਜਾਣਾ ਜਾ ਕੇ ਆਪਣਾ ਸੀਸ ਦੇ ਦੇਣਾ ਬਿਲਕੁਲ ਨਹੀਂ ਸੀ ਕਿਹਾ ਗੁਰੂ ਤੇਗ ਬਹਾਦਰ ਜੀ ਨੇ ਇਹ ਇੰਨੀ ਗੱਲ ਉਹਨੇ ਆਖੀ ਸੀ ਜਿਨ੍ਹਾਂ ਨੂੰ ਹੁਣ ਕੁਝ ਘਟੀਆ ਸੋਚਦੇ ਲੋਕ ਕਿਉਂਕਿ ਬੜੇ ਬੜੇ ਸਭ ਧਰਮਾਂ ਦੇ ਲੋਕ ਕਲਗੀਧਰ ਪਾਤਸ਼ਾਹ ਜੀ ਦਾ ਅਦਬ ਅਤੇ ਸਤਿਕਾਰ ਕਰਦੇ ਆ ਦੋਨੋਂ ਹੱਥ ਜੋੜ ਕੇ ਹਿੰਦੂ ਵੀ ਸਤਿਕਾਰ ਕਰਦੇ ਆ ਮੁਸਲਮਾਨ ਸਭ ਧਰਮਾਂ ਦੇ ਸਤਿਕਾਰ ਕਰਦੇ ਕਿਉਂਕਿ ਉਹ ਹੀ ਤਾਂ ਇੱਕ ਮਰਦ ਅਗੰਬੜਾ ਸੀ ਜਿਹਦੇ ਕਰਕੇ ਸਾਰਿਆਂ ਦੇ ਧਰਮ ਬਚ ਗਏ ਆ ਗੁਰੂ ਤੇਗ ਬਹਾਦਰ ਜੀ ਨੇ ਨਹੀਂ ਕਿਹਾ ਵੀ ਚੰਗਾ ਵੀ ਤੁਹਾਡੇ 'ਚ ਨਹੀਂ ਹੈਗੇ ਮਹਾਰਾਜ ਕਹਿੰਦੇ ਮੈਂ ਤਾਂ ਹੱਲ ਦੱਸ ਦਿੱਤਾ ਪਈ ਹੁਣ ਤੁਸੀਂ ਆਪਣੀ ਵਿਚਾਰ ਕਰ ਲਓ ਫਿਰ ਤੁਰ ਕੇ ਬੰਦਾ ਲੱਭ ਲਓ ਕੋਈ ਅਤੇ ਮਹਾਰਾਜ ਗੁਰੂ ਗੋਬਿੰਦ ਰਾਏ ਗਰੀਬਨਵਾਸ ਜੀ 9 ਸਾਲ ਦੀ ਉਮਰ ਬਾਪ ਦੀ ਗੋਦ ਦੇ ਵਿੱਚ ਹੀ ਬੈਠੇ ਹੋਏ ਲੱਗ ਗਈ ਅਤੇ ਸਾਹਮਣੇ ਖਲੋ ਗਏ ਉੱਠ ਕੇ ਕਿਉਂਕਿ ਉਹਨਾਂ ਰੋਂਦਿਆਂ ਹੋਇਆਂ ਨੂੰ ਵੀ ਵੇਖਿਆ ਅਤੇ ਆਪਣੇ ਬਾਪੂ ਵੱਲ ਵੀ ਵੇਖਿਆ ਅਤੇ ਮਹਾਰਾਜ ਕਹਿੰਦਾ ਪਿਤਾ ਜੀ ਉਹ ਜਿਹੋ ਜਿਹੀ ਮੂਰਤ ਤੁਸੀਂ ਦੱਸੀ ਆ ਨਾ ਉਹ ਮੂਰਤ ਮੇਰੀ ਨਜ਼ਰਾਂ ਦੇ ਵਿੱਚ ਹੈਗੀ ਹੈ ਅਤੇ ਉਹ ਰੋਂਦੇ ਹੋਏ ਚੁੱਪ ਕਰ ਗਏ ਵੀ ਚਲੋ ਮਹਾਰਾਜ ਦਾ ਪੁੱਤ ਕਹਿ ਰਿਹਾ ਕੋਈ ਹੋਣਾ ਬੰਦਾ ਕੋਈ ਅਤੇ ਮਹਾਰਾਜ ਕਹਿੰਦੇ ਆ ਗੋਬਿੰਦ ਰਾਏ ਕਿਹੜੀ ਮੂਰਤ ਆ ਉਹ ਕਿੱਥੇ ਆ ਗੁਰੂ ਗੋਬਿੰਦ ਰਾਏ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਆ ਪਿਤਾ ਜੀ ਜਿਸ ਬੰਦੇ ਨੇ ਜਨਮ ਤੋਂ ਲੈ ਕੇ ਸਵਾਸ ਸਵਾਸ ਨਾਮ ਜਪਿਆ ਜਿਹਨੇ ਕਦੀ ਝੂਠ ਨਹੀਂ ਬੋਲਿਆ ਜਿਹਨੇ ਕਦੀ ਕਿਸੇ ਦਾ ਦਿਲ ਨਹੀਂ ਦਿਖਾਇਆ ਉਸ ਮੂਰਤੀ ਦਾ ਨਾਮ ਆ ਨਾਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਤੁਹਾਡੇ ਤੋਂ ਬਿਨਾਂ ਦੁਨੀਆਂ 'ਤੇ ਕੋਈ ਬੰਦਾ ਨਹੀਂ ਜੇ ਇੱਦਾਂ ਦਾ ਹਰੇ ਬੰਦੇ ਝੂਠ ਬੋਲਦੇ ਆ ਹਰ ਲੋਕ ਬੰਦੇ ਇੱਕ ਦੂਜੇ ਦਾ ਦਿਲ ਦਿਖਾਉਂਦੇ ਆ ਕੋਈ ਨਾਮ ਨਹੀਂ ਜੇ ਜਪਦਾ ਜੇ ਸੁੱਚੀ ਅਤੇ ਪਵਿੱਤਰ ਆਤਮਾ ਜੇ ਇਸ ਧਰਤੀ 'ਤੇ ਹੈ ਤਾਂ ਉਹ ਮੇਰਾ ਬਾਪ ਹੀ ਆ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹੋਰ ਦੁਨੀਆਂ 'ਤੇ ਦੂਜਾ ਕੋਈ ਨਹੀਂ ਹੈ ਵਾਹਿਗੁਰੂ ਮਹਾਰਾਜ ਕਹਿੰਦੇ ਆ ਤੂੰ ਜਿੱਡੀ ਵੱਡੀ ਗੱਲ ਕੀਤੀ ਆ ਪਤਾ ਹੀ ਇਹਦਾ ਰਿਜ਼ਲਟ ਕੀ ਨਿਕਲਣਾ ਮਹਾਰਾਜ ਕਹਿੰਦੇ ਆ ਜੇ ਬਾਪ ਨਾ ਨਾ ਸਿਰ 'ਤੇ ਹੋਵੇ ਤਾਂ ਬੱਚਿਆਂ ਦੇ ਬਚਪਨ ਰੁੱਲ ਜਾਂਦੇ ਆ ਜਿਨ੍ਹਾਂ ਦੇ ਬਾਪ ਨਿੱਕੀ ਉਮਰੇ ਚਲੇ ਗਏ ਉਹਨਾਂ ਨੂੰ ਪੁੱਛੋ ਉਹਨਾਂ ਬੱਚਿਆਂ ਦਾ ਹਾਲ ਕੀ ਹੁੰਦਾ ਅਤੇ ਅੱਗੋਂ ਫਿਰ ਹੱਸ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਆ ਪਿਤਾ ਜੀ ਕੋਈ ਗੱਲ ਨਹੀਂ ਇਸ ਦੇਸ਼ ਦੇ ਲੱਖਾਂ ਮੇਰੇ ਵਰਗੇ ਭਰਾਵਾਂ ਦੇ ਬਚਪਨ ਬਚ ਜਾਣ ਮੈਂ ਆਪਣਾ ਬਚਪਨ ਰੋਲਣ ਵਾਸਤੇ ਤਿਆਰ ਹਾਂ ਜਿਹਨੂੰ ਕਹਿੰਦੇ ਆ ਨਾ ਵੀ ਸਾਨੂੰ ਉਹ ਨਹੀਂ ਚੰਗਾ ਲੱਗਦਾ ਅਸੀਂ ਤਾਂ ਗੁਰੂ ਤੇਗ ਬਹਾਦਰ ਤੱਕ ਹੀ ਮੰਨਦੇ ਹਾਂ ਜੇ ਉਹ ਉਦਣ ਉੱਥੇ ਨਾ ਹੁੰਦਾ ਤਾਂ ਗੁਰੂ ਸਾਹਿਬ ਜੀ ਨੇ 17 ਬ੍ਰਾਹਮਣਾਂ ਦਾ ਡੈਪੂਟੇਸ਼ਨ ਜਿਹੜਾ ਆਇਆ ਸੀ ਉਹਨਾਂ ਨੂੰ ਹੱਲ ਦੱਸ ਦਿੱਤਾ ਸੀ ਕਿਉਂਕਿ ਉਹਨਾਂ ਪੁੱਛਿਆ ਸੀ ਸਾਡੇ ਧਰਮ ਦੇ ਬਚਣ ਦਾ ਹੱਲ ਕੀ ਆ ਹੱਲ ਦੱਸਤਾ ਸੀ ਜਾਓ ਆਪਣਾ ਹੱਲ ਕਰ ਲਓ ਅਤੇ ਮੁੜ ਕੇ ਤਾਂ ਹਨੇਰਾ ਹੋ ਗਿਆ ਸੀ ਅੱਖਾਂ ਅੱਗੇ ਲੱਭਦਾ ਹੀ ਕੱਖ ਨਹੀਂ ਵੀ ਹੁਣ ਜਾਈਏ ਕਿੱਧਰ ਨੂੰ ਅਮਰਨਾਥ ਦੀ ਗੁਫਾ ਨੇ ਐਡਰੈਸ ਦਿੱਤਾ ਵੀ ਗੁਰੂ ਨਾਨਕ ਦੇ ਘਰ ਚਲ ਜਾਓ ਅਤੇ ਗੁਰੂ ਨਾਨਕ ਦੇ ਘਰੋਂ ਅੱਗੋਂ ਹੱਲ ਲੱਭ ਗਿਆ ਅਤੇ ਹੱਲ ਕਰਾਉਣ ਜਾਣਾ ਕਿੱਥੇ ਸੀ ਫਿਰ ਮੁੜ ਕੇ ਉਹ ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਇਹ ਤਾਂ ਰੋਂਦੇ ਹੋਏ ਤੁਹਾਡੇ ਦੁਆਰੇ 'ਤੇ ਆਏ ਆ ਇਹਨਾਂ ਨੂੰ ਹੁਣ ਹੋਰ ਕਿਸੇ ਪਾਸੇ ਨਾ ਤੋਰੋ ਪਿਤਾ ਜੀ ਹੁਣ ਜਾ ਕੇ ਦਿੱਲੀ ਵਿੱਚ ਆਪਣਾ ਸੀਸ ਦੇ ਦਿਓ ਕਿਉਂਕਿ ਤੁਹਾਡੇ ਸੀਸ ਦਿੱਤੇ ਤੋਂ ਬਿਨਾਂ ਹਿੰਦੂ ਧਰਮ ਨਹੀਂ ਬਚਣਾ ਕਿਉਂਕਿ ਜਿਹੜੇ ਤੁਸਾਂ ਬਚਨ ਕੀਤੇ ਨੇ ਨਾ ਉਹ ਬਚਨ ਇੱਦਾਂ ਹੀ ਅਟਲ ਨੇ ਪਈ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ
ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ ਮਾਰੇ ਕਹਿੰਦੇ ਆਪਣੀ ਮਾਤਾ ਨੂੰ ਬੁਲਾ ਵਾਹਿਗੁਰੂ ਗੁਰੂ ਸਾਹਿਬ ਜੀ ਦੀ ਪਤਨੀ ਮਾਤਾ ਗੁਜਰੀ ਜੀ ਆ ਗਏ ਮਾਰੇ ਕਹਿੰਦੇ ਆ ਗੁਜਰੀ ਆ ਵੇਖ ਤੇਰਾ ਮੁੰਡਾ ਕੀ ਕਹਿੰਦਾ ਜੀ ਇਹ ਕਹਿੰਦਾ ਵੀ ਦਿੱਲੀ ਜਾ ਕੇ ਸੀਸ ਦੇ ਦਿਓ ਅਤੇ ਇਹ ਤਾਂ ਕਹਿੰਦਾ ਮੈਂ ਆਪਣਾ ਬਚਪਨ ਗੁਜ਼ਾਰ ਲੂੰਗਾ ਇੱਦਾਂ ਹੀ ਅਤੇ ਜਿਹਦਾ ਪਤੀ ਸੁਹਾਗ ਸਿਰ 'ਤੇ ਨਾ ਰਵੇ ਉਹਨਾਂ ਦਾ ਕੀ ਮਗਰੋਂ ਹਾਲ ਹੁੰਦਾ ਪਤਾ ਨਾ ਵਿਧਵਾਵਾਂ ਨਾਲ ਕੀ ਕਿਹੜੇ ਭਾਅ ਬੀਤਦੀ ਹੈ ਇੱਥੇ ਜਿਹੜੀ ਮੁਸਲਮਾਨਾਂ ਨੂੰ ਚਿੱਠੀਆਂ ਅੰਗਰੇਜ਼ਾਂ ਨੂੰ ਲਿਖ ਲਿਖ ਕੇ ਪਾਉਂਦੀ ਰਹੀ ਵੀ ਮੇਰਾ ਰਾਜ ਇੰਨਾ ਕੁ ਝਾਂਸੀ ਦਾ ਰਹਿਣ ਦਿਓ ਬਾਕੀ ਸਾਰਿਆਂ 'ਤੇ ਕਬਜ਼ਾ ਕਰ ਲਓ ਅਤੇ ਮੈਂ ਤੁਹਾਡੇ ਅਧੀਨ ਹੋ ਕੇ ਰਵਾਂਗੀ ਮਜਬੂਰੀ ਵਿੱਚ ਉਹਨੂੰ ਲੜਨਾ ਪਿਆ ਉੱਠ ਕੇ ਅੰਗਰੇਜ਼ਾਂ ਦੇ ਖਿਲਾਫ ਉਹਨੂੰ ਦੇਸ਼ ਦੀ ਮਾਂ ਸਾਬਤ ਕਰਦੇ ਫਿਰਦੇ ਵੀ ਰਾਣੀ ਝਾਂਸੀ ਉਹ ਰਾਣੀ ਝਾਂਸੀ ਵਰਗੀਆਂ ਅਤੇ ਕਈ ਇੱਥੇ ਹੋਈਆਂ ਇਸ ਸੰਸਾਰ ਦੀ ਜੇ ਕੋ ਸਭ ਤੋਂ ਮਹਾਨ ਮਾਂ ਹੋਈ ਆ ਤਾਂ ਉਹ ਮਾਤਾ ਗੁਜਰ ਕੌਰ ਜੀ ਹੋਈ ਵਾਹਿਗੁਰੂ ਜਿਹਨੇ ਉੱਥੇ ਖਲੋ ਕੇ ਆਖਿਆ ਸੀ ਵੀ ਕੋਈ ਗੱਲ ਨਹੀਂ ਮਹਾਰਾਜ ਸਾਡੇ ਇਸ ਘਰ ਦੇ ਉੱਤੇ ਜ਼ਿੰਮੇਵਾਰੀ ਬੜੀ ਤਗੜੀ ਆ ਕਿਉਂਕਿ ਤੁਸੀਂ ਜਗਤ ਗੁਰੂ ਜੇ ਤੁਸੀਂ ਸਿੱਖਾਂ ਦੇ ਗੁਰੂ ਨਹੀਂ ਜੇ ਤੁਸੀਂ ਜਗਤ ਅਤੇ ਜਗਤ ਵਿੱਚ ਕਿਤੇ ਵੀ ਮੁਸ਼ਕਲ ਬਣੀ ਤੁਹਾਨੂੰ ਖਲੋਣਾ ਹੀ ਪੈਣਾ ਆਹ ਪੂਰੇ ਗੁਰੂ ਦੀ ਮੈਂ ਵਾਰ ਵਾਰ ਉਦਾਹਰਨ ਦੇਈ ਜਾਂਦਾ ਵੀ ਬਣੇ ਨੇ ਬਥੇਰੇ ਬੈਠੇ ਹੋਏ ਨੇ ਬਥੇਰੇ ਉੱਥੇ ਟੈਲੀਵਿਜ਼ਨ ਵਿੱਚ ਵਿਖਾਉਂਦੇ ਲੱਖਾਂ ਦੇ ਪੰਡਾਲ ਲਾ ਲਾ ਕੇ ਅਤੇ ਕੋਈ ਕਹਿੰਦੇ ਰਾਧਾ ਇੱਦਾਂ ਨੱਚੀ ਕੋਈ ਕਹਿੰਦਾ ਫਲਾਣਾ ਇੱਦਾਂ ਬੰਸਰੀ ਵਜਾਈ ਉਹ ਕੀਤਾ ਇਹਨਾਂ ਗੱਲਾਂ ਨਾਲ ਥੋੜ੍ਹੇ ਦੇਸ਼ ਬਚੇ ਸੀ ਉੱਥੇ ਮਾਤਾ ਗੁਜਰੀ ਜੀ ਨੇ ਇਹ ਗੱਲ ਆਖੀ ਕਿ ਮਹਾਰਾਜ ਮੈਨੂੰ ਪਤਾ ਵੀ ਵਿਧਵਾ ਦਾ ਜੀਵਨ ਕਿੱਦਾਂ ਦਾ ਹੁੰਦਾ ਪਰ ਮੇਰੀਆਂ ਲੱਖਾਂ ਭੈਣਾਂ ਵਿਧਵਾ ਹੋ ਚੱਲੀਆਂ ਨੇ ਉਹਨਾਂ ਨੇ ਕਿਰਪਾਨਾਂ ਡਾਂਝਾਂ ਨੇ ਇੱਕ ਇੱਕ ਪਿੰਡ ਨੂੰ ਕਤਲ ਕਰੀ ਜਾਂਦੇ ਨੇ ਅਤੇ ਚਿਰ ਕਿੰਨਾ ਕੁ ਲੱਗਣਾ ਸਾਰਾ ਹਿੰਦੁਸਤਾਨ ਹੀ ਉਹਨਾਂ ਕਤਲ ਕਰ ਦੇਣਾ ਅਤੇ ਦੁਨੀਆਂ ਦਾ ਕੋਈ ਬੰਦਾ ਕੋਈ ਅਪੀਲ ਦਲੀਲ ਕੋਈ ਕੇਸ ਨਹੀਂ ਚੱਲਦਾ ਕਿਸੇ ਦਾ ਵੀ ਇਹ ਪੱਕਾ ਕਰ ਦਿੱਤਾ ਸੀ ਔਰੰਗਜ਼ੇਬ ਨੇ ਕੋਈ ਮੁਸਲਮਾਨ ਹਿੰਦੁਸਤਾਨ ਦੇ ਰਹਿਣ ਵਾਲੇ ਬੰਦੇ ਦਾ ਕਤਲ ਕਰਕੇ ਆ ਜੇ ਉਹਦੇ ਉੱਤੇ ਪਰਚਾ ਨਹੀਂ ਚੱਲੂਗਾ ਅਤੇ ਦੱਸੋ ਰੋਈਏ ਕਿੱਥੇ ਜਾ ਕੇ ਮਾਤਾ ਗੁਜਰ ਕੌਰ ਗੁਜਰੀ ਜੀ ਨੇ ਆਖਿਆ ਕਿ ਮੇਰੀਆਂ ਲੱਖਾਂ ਭੈਣਾਂ ਵਿਧਵਾ ਹੋਣ ਤੋਂ ਬਚ ਜਾਣ ਮੈਂ ਵਿਧਵਾ ਹੋ ਕੇ ਆਪਣੀ ਜ਼ਿੰਦਗੀ ਬਤੀਤ ਕਰ ਲੂੰਗੀ ਤੁਸੀਂ ਸੀਸ ਦੇ ਦਿਓ ਵਾਹਿਗੁਰੂ ਮਹਾਰਾਜ ਫਿਰ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਮੈਂ ਇਹੋ ਕੁਝ ਸੁਣਨਾ ਚਾਹੁੰਦਾ ਸਾਂ ਕਿਉਂਕਿ ਮਾਤਾ ਗੁਜਰੀ ਜੀ ਕਹਿੰਦੇ ਆ ਇਸ ਘਰ ਦੀ ਜ਼ਿੰਮੇਵਾਰੀ ਆ ਗੱਦੀ ਉੱਤੇ ਬੈਠਣ ਦਾ ਮਤਲਬ ਐਸ਼ਪ੍ਰਸਤੀ ਜਾਂ ਸੁੱਖ ਸਹੂਲਤਾਂ ਨਹੀਂ ਗੱਦੀ ਉੱਤੇ ਬੈਠਣ ਦਾ ਮਤਲਬ ਹੈ ਇੱਕ ਜ਼ਿੰਮੇਵਾਰੀ ਦੁਨੀਆਂ ਦੇ ਕਿਸੇ ਵੀ ਕੋਨੇ 'ਤੇ ਕਿਸੇ ਵੀ ਧਰਮ ਦੇ ਬੰਦੇ ਨੂੰ ਕੁਛ ਵੀ ਹੋ ਗਿਆ ਜਿਹੜਾ ਗੱਦੀ 'ਤੇ ਬੈਠਾ ਉਹ ਦੌੜ ਕੇ ਉੱਥੇ ਜਾ ਕੇ ਪਹੁੰਚੇ ਪਿੱਛੇ ਜੇ ਮੈਨੂੰ ਇੱਕ ਬੰਦਾ ਕਹਿੰਦਾ ਵੀ ਸਾਡੇ ਸੱਚੇ ਪਾਤਸ਼ਾਹ ਦੀ ਕਿਆ ਬਾਤ ਆ ਉੱਥੇ ਮੀਂਹ ਪੈ ਗਿਆ ਫਸਲਾਂ ਖਰਾਬ ਹੋ ਗਈਆਂ ਸਾਡੇ ਸੱਚੇ ਪਾਤਸ਼ਾਹ ਨੇ ਗੱਡੀ ਦੇ ਉੱਤੇ ਦਾਣੇ ਲੱਦੇ ਅਤੇ ਜਿਨ੍ਹਾਂ ਜਿਨ੍ਹਾਂ ਦੇ ਉਹਨਾਂ ਦੀ ਸੰਗਤ ਦੇ ਲੋਕ ਸੀ ਉਹਨਾਂ ਦੇ ਘਰ ਉਹ ਪੰਜ ਪੰਜ ਬੋਰੀਆਂ ਦੇ ਕੇ ਆਏ ਮੈਂ ਕਿਹਾ ਕਾਹਦਾ ਤੇਰਾ ਸੱਚੇ ਪਾਤਸ਼ਾਹ ਹੋਏ ਉਹ ਜਿਹੜੇ ਉਹਨੂੰ ਮੱਥੇ ਟੇਕਦੇ ਸੀ ਉਹਨਾਂ ਦੇ ਘਰ 'ਤੇ ਪੰਜ ਪੰਜ ਸੁੱਟਦੀਆਂ ਦੂਜੇ ਦੇ ਘਰ ਕਿਤੇ 10-10 ਕਿਲੋ ਹੀ ਦੇ ਦਿੰਦਾ ਚੁਣ ਕੇ ਘਰ ਕੇ ਉਹਨਾਂ ਦਿੱਤੇ ਆ ਸੱਚੇ ਪਾਤਸ਼ਾਹ ਦੇ ਸਿੱਖ ਤੁਰੇ ਸੀ ਕਰੋਨਾ ਵਿੱਚ ਉਹਨਾਂ ਵੇਖਿਆ ਹੀ ਨਹੀਂ ਕੋਈ ਵੀ ਕਿਹੜਾ ਗੁਰੂ ਨੂੰ ਮੱਥਾ ਟੇਕਦਾ ਜਾਂ ਕਿਹੜਾ ਨਹੀਂ ਟੇਕਦਾ ਧੜਾ ਧੜ ਸਾਰਿਆਂ ਦੇ ਘਰਾਂ ਵਿੱਚ ਦਿੱਤੀਆਂ ਕਿਉਂਕਿ ਇਹ ਗੁਰੂ ਪੂਰਾ ਹੈ ਅਤੇ ਗੁਰੂ ਦੇ ਸਿੱਖ ਵੀ ਪੂਰੇ ਭਾਈ ਗੁਰਦਾਸ ਜੀ ਕਹਿੰਦੇ ਧੰਨ ਗੁਰੂ ਪਿਆਰੇ ਆ ਗੁਰੂ ਵੀ ਧੰਨ ਆ ਅਤੇ ਇਹਦੇ ਪਿਆਰੇ ਵੀ ਧੰਨ ਆ ਵੀ ਜਿਨ੍ਹਾਂ ਉਹਨਾਂ ਲੋਕਾਂ ਨੂੰ ਵੀ ਪੂਰਾ ਸੌਦਾ ਦਿੱਤਾ ਜਿਹੜੇ ਕਹਿੰਦੇ ਵੀ ਅਸੀਂ ਸੌਦਾ ਤਾਂ ਲੈ ਲਾਂਗੇ ਪਰ ਕੱਲ੍ਹ ਨੂੰ ਆਖੋਗੇ ਵੀ ਗੁਰਦੁਆਰੇ ਮੱਥਾ ਟੇਕਣਾ ਉਹੀ ਗੁਰਦੁਆਰੇ ਨਹੀਂ ਜੇ ਆਉਣਾ ਉਹਨਾਂ ਕਹਿ ਨਾ ਆਇਓ ਉਹ ਤੁਹਾਡੇ ਕਿਹਾ ਗੁਰੂ ਵੱਡਾ ਨਹੀਂ ਗੁਰੂ ਪਹਿਲਾਂ ਹੀ ਐਡਾ ਵੱਡਾ ਵਾ ਵੀ ਉਹ ਤੁਹਾਡੇ ਵਰਗਿਆਂ ਦੇ ਕਹਿਣ ਦੀ ਲੋੜ ਨਹੀਂ ਪੈਣੀ ਵੀ ਇਹ ਬੜੇ ਚੰਗੇ ਬੜੇ ਚੰਗੇ ਫਿਰ ਸੰਸਾਰ ਨੇ ਵਡਿਆਈ ਕੀਤੀ ਅਰਬ ਦੇਸ਼ਾਂ ਦੇ ਰਾਜਿਆਂ ਨੇ ਸਿੱਖਾਂ ਨੇ ਯੂਰਪ ਕੰਟਰੀਆਂ ਨੇ ਸਭ ਨੇ ਵਡਿਆਈ ਕੀਤੀ ਵੀ ਕਲਗੀਧਰ ਦੇ ਪੰਥ ਵਰਗਾ ਪੰਥ ਦੁਨੀਆਂ 'ਤੇ ਹੈ ਹੀ ਕੋਈ ਨਹੀਂ ਹੋ ਸ੍ਰੀ ਅਕਾਲ ਫਿਰ ਸਾਹਿਬ ਗਰੀਬ ਨਵਾਜ਼ ਜੀ ਕਹਿੰਦੇ ਨੇ ਠੀਕ ਆ ਮੈਂ ਇਹੋ ਕੁਝ ਸੁਣਨਾ ਚਾਹੁੰਦਾ ਸਾਂ ਅਸੀਂ ਵੀ ਨਿਰਭਉ ਹੋ ਕੇ ਜਿਉਂਦੇ ਹਾਂ ਕਿਉਂਕਿ ਸਾਡੇ ਘਰੋਂ ਇਹ ਆਵਾਜ਼ ਆਉਂਦੀ ਆ ਭੈ ਕਾਹੂੰ ਕਉ ਦੇਤ ਨਹਿ ਨਹਿ ਪੈ ਮਾਨ ਤੇ ਆਨ ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹੇ ਬਖਾਨ ਗਿਆਨੀ ਤੇ ਉਹ ਆ ਜਿਹੜਾ ਨਾ ਕਿਸੇ ਕੋਲੋਂ ਡਰੇ ਅਤੇ ਨਾ ਕਿਸੇ ਨੂੰ ਡਰਾਵੇ ਆਹ ਗਿਆਨੀ ਨਹੀਂ ਵੀ ਪੋਥੀ ਪੜ੍ਹ ਲਈ ਅਤੇ ਗੱਲਾਂ ਕਰ ਲਈਆਂ ਅਤੇ ਮਾਇਆ ਚੁੱਕ ਕੇ ਘਰ ਨੂੰ ਚੱਲ ਗਏ
ਉਹ ਫਿਰ ਗਿਆਨੀ ਰੋਂਦੇ ਸੀ ਉਦੋਂ ਗੁਰੂ ਤੇਗ ਬਹਾਦਰ ਜੀ ਦੇ ਅੱਗੇ ਸਾਰੇ ਇਕੱਠੇ ਹੋ ਕੇ। ਮਹਾਰਾਜ ਨੇ ਆਖਿਆ ਤਗੜੇ ਹੋ ਜਾਓ, ਜਾਓ ਆਪਣੇ ਉਸ ਸੂਬੇ ਨੂੰ ਸ਼ੇਰ ਮੁਹੰਮਦ ਖਾਨ ਨੂੰ ਮੇਰੇ ਵੱਲੋਂ ਲਿਖਤੀ ਦੇ ਦਿਓ ਚਿੱਠੀ, ਤੁਸੀਂ ਮੈਨੂੰ ਹੁਣ ਕੀ ਮੰਨਦੇ ਹੋ, ਰਹੋ ਵਿਚਾਰ, ਗੱਲ ਕਰਕੇ ਮੁੱਕਰ ਜਾਣ ਵਾਲੇ ਬੰਦੇ ਨੂੰ ਦੋਵਾਂ ਜਹਾਨਾਂ ਵਿੱਚ ਢੋਈ ਨਹੀਂ। ਮਹਾਰਾਜ ਨੇ ਆਖਿਆ ਹੁਣ ਤੁਸੀਂ ਮੈਨੂੰ ਕੀ ਮੰਨਦੇ ਹੋ, ਮੈਂ ਤੁਹਾਡੇ ਵਾਸਤੇ ਆਗੂ ਬਣ ਕੇ ਖਲੋ ਗਿਆ ਵਾਂ। ਗੁਰੂ ਨੇ ਨਹੀਂ ਆਖਿਆ ਵੀ ਮੈਨੂੰ ਕੁਛ ਮੰਨੋ, ਉਹ ਕਹਿੰਦੇ ਜੀ ਅੱਜ ਤੋਂ ਇਕੱਲੇ ਤੁਸੀਂ ਸਿੱਖਾਂ ਦੇ ਗੁਰੂ ਨਹੀਂ, ਹਿੰਦੂ ਸਮਾਜ ਸਾਰਾ ਤੁਹਾਨੂੰ ਆਪਣਾ ਗੁਰੂ ਆਗੂ ਮੰਨਦਾ ਹੈ, ਸਾਨੂੰ ਬਚਾ ਲਓ ਹੁਣ। ਮਹਾਰਾਜ ਕਹਿੰਦੇ ਜਾਓ ਫਿਰ ਉਹਨਾਂ ਨੂੰ ਕਹਿ ਦਿਓ ਕਿ ਭਾਰਤ ਵਰਸ਼ ਦੇ ਸਾਰੇ ਹਿੰਦੂਆਂ ਦਾ ਆਗੂ ਅਤੇ ਗੁਰੂ ਆ ਸ੍ਰੀ ਗੁਰੂ ਤੇਗ ਬਹਾਦਰ, ਵਾਹਿਗੁਰੂ, ਅਤੇ ਉਹਦੇ ਨਾਲ ਗੱਲ ਕਰ ਲਓ, ਉਹਨੂੰ ਮੁਸਲਮਾਨ ਬਣਾ ਲਓ, ਅਤੇ ਉਹਦੇ ਇੱਕ ਇਸ਼ਾਰੇ 'ਤੇ ਸਾਰਾ ਭਾਰਤ ਵਰਸ਼ ਮੁਸਲਮਾਨ ਬਣ ਜਾਏਗਾ। ਅਤੇ ਜੇ ਉਹਨੂੰ ਤੁਸੀਂ ਨਾ ਬਣਾ ਸਕੇ ਤਾਂ ਫਿਰ ਕਿਸੇ ਹਿੰਦੂ ਨੂੰ ਤੁਸੀਂ ਕੁਛ ਨਾ ਆਖਿਓ। ਉਹਨਾਂ ਦੇ ਸਾਹ ਵਿੱਚ ਸਾਹ ਆ ਗਿਆ, ਉਹ ਤਾਂ ਚਲੇ ਗਏ ਮੱਥਾ ਟੇਕ ਕੇ ਖੁਸ਼ੀਆਂ ਨਾਲ ਵੀ ਸਾਡਾ ਧਰਮ ਬਚ ਗਿਆ, ਅਤੇ ਗੁਰੂ ਨਾਨਕ ਦੇ ਘਰ ਵਿੱਚ, ਗੁਰੂ ਤੇਗ ਬਹਾਦਰ ਜੀ ਦੇ ਘਰ ਵਿੱਚ ਤਿਆਰੀ ਹੋਣ ਲੱਗ ਪਈ ਆ। ਮਾਤਾ ਨਾਨਕੀ ਨੇ ਵੇਖਿਆ ਵੀ ਆ ਮੇਰਾ ਪੁੱਤ ਜਿਹੜਾ ਸਾਹਮਣੇ ਥੜੇ 'ਤੇ ਬੈਠਾ ਨਾ, ਇਹਨੂੰ ਹੁਣ ਮੈਂ ਜ਼ਿਆਦਾ ਦਿਨ ਨਹੀਂ ਵੇਖ ਸਕਣਾ, ਕਿਉਂਕਿ ਪਤਾ ਨਹੀਂ ਇਹਨੇ ਅੱਜ ਸ਼ਹੀਦ ਹੋ ਜਾਣਾ ਕਿ ਇਹਨੇ ਕੱਲ੍ਹ ਸ਼ਹੀਦ ਹੋ ਜਾਣਾ। ਦੌੜ ਕੇ ਆਈ ਸੀ ਗੁਰੂ ਤੇਗ ਬਹਾਦਰ ਜੀ ਦੀ ਮਾਂ ਮਾਤਾ ਨਾਨਕੀ। ਮਹਾਰਾਜ ਕਹਿੰਦੀ ਸੀ ਲਾਲ ਜੀ ਤੁਸੀਂ ਗੁਰੂ ਨਾਨਕ ਜੇ, ਮੈਨੂੰ ਫਿਕਰ ਦੀ ਲੋੜ ਕਰਨ ਦੀ ਲੋੜ ਤਾਂ ਨਹੀਂ, ਪਰ ਮੈਂ ਮਾਂ ਵਾਂ, ਏਡਾ ਤਕੜਾ ਫੈਸਲਾ ਕਰ ਲੱਗਿਆ, ਕਿਤੇ ਮੈਨੂੰ ਤਾਂ ਇੱਕ ਵਾਰੀ ਪੁੱਛ ਲੈਂਦੇ ਵੀ ਜੇ ਤੈਨੂੰ ਕੁਝ ਹੋ ਗਿਆ ਤਾਂ ਮੇਰਾ ਕੀ ਬਣੂੰਗਾ। ਮਹਾਰਾਜ ਨੇ ਆਖਿਆ ਮਾਂ ਹੁਣ ਫਿਕਰ ਨਾ ਕਰ, ਅਜੇ ਤਾਂ ਸ਼ੁਰੂਆਤ ਹੋਣ ਲੱਗੀ ਆ, ਇਹ ਹੁਣ ਕਾਫਲਾ ਤੁਰੂਗਾ ਸ਼ਹੀਦਾਂ ਦਾ ਬੜਾ ਲੰਮਾ, ਇਹ ਗੱਲ ਇੱਥੇ ਰੁਕਣੀ ਨਹੀਂ, ਅਜੇ ਤੇਰੇ ਬੜੇ ਆਉਣੇ ਆ ਮਗਰ ਸ਼ਹੀਦੀਆਂ ਦੇਣ ਵਾਸਤੇ, ਅਤੇ ਤਗੜੀ ਹੋ ਕੇ ਹੁਣ ਵੇਖ ਵੀ ਇੱਥੇ ਬਣਦਾ ਕੀ ਹੈ। ਇਹ ਹੈ ਮਾਲਕ ਦੀ ਸੱਚੇ ਪਾਤਸ਼ਾਹ ਜੀ ਦੀ ਰਾਖੀ ਕਰਨ ਦਾ ਤਰੀਕਾ, ਜਿਹੜਾ ਅੱਜ ਗੁਰੂ ਅਰਜਨ ਦੇਵ ਜੀ ਨੇ ਆਖਿਆ ਨਾ ਸਦਾ ਸਦਾ ਹਰ ਜਾਪੇ ਪ੍ਰਭ ਬਾਲਕ ਰਾਖੇ ਆਪੇ। ਉਹ ਮਾਲਕ ਆਪਣੇ ਬੱਚਿਆਂ ਦੀ ਰਾਖੀ ਕਰਦਾ, ਅਤੇ ਮਾਲਕ ਬੈਠਾ ਹੋਵੇ ਆਨੰਦਪੁਰ ਸਾਹਿਬ ਇੱਕ ਪਾਸੇ, ਅਤੇ ਇੱਧਰ ਦੁਨੀਆਂ ਨੂੰ ਅੱਗ ਲੱਗੀ ਹੋਵੇ, ਤਾਂ ਉਹਨੂੰ ਮਾਲਕ ਨਹੀਂ ਸੀ ਕਿਹਾ ਜਾ ਸਕਦਾ। ਉਹ ਫਿਰ ਉਸੇ ਵੇਲੇ ਜਿਹੜਾ ਸਾਧੂ ਸੀ ਉਹ ਥੜੇ 'ਤੇ ਖਲੋ ਕੇ ਉਹਨੇ ਐਲਾਨ ਕਰ ਦਿੱਤਾ ਵੀ ਤੁਹਾਡੇ ਤਿਲਕ ਅਤੇ ਜਨੇਊ ਨੂੰ ਤੱਤੀ ਵਾਹ ਨਹੀਂ ਲੱਗ ਸਕਦੀ। ਇੱਦਾਂ ਦਾ ਮਾਲਕ ਜਿਹਦੀ ਸਰਨਾ ਵਿੱਚ ਤੁਸੀਂ ਰੋਜ਼ ਆਉਂਦੇ ਹੋ, ਇਹੋ ਹੀ ਮਾਲਕ ਵਾ, ਵਾਰ ਵਾਰ ਮੈਨੂੰ ਕਹਿਣ ਦੀ ਲੋੜ ਨਹੀਂ। ਬਾਕੀ ਸਭ ਟਕੇ ਇਕੱਠੇ ਕਰਦੇ ਫਿਰਦੇ ਆ ਅਤੇ ਜਾਇਦਾਦਾਂ ਅੱਜ ਤੁਰਦੇ ਆ, ਦਿਹਾੜੀ ਡੰਗ ਦੇ ਵਿੱਚ ਕਿਸੇ ਦੀ 1,000 ਕਰੋੜ ਬਣ ਗਿਆ, 500 ਕਰੋੜ ਬਣ ਗਿਆ, ਉਹ ਹੋ ਗਿਆ, ਜੇ ਹੋ ਗਿਆ। ਕਦੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਨਾਲ ਕੋਈ ਪੈਸਾ ਨਿਕਲਿਆ, ਗੁਰੂ ਸਾਹਿਬ ਜੀ ਦੇ ਨਾਂ ਨਾਲ ਕੋਈ ਪਾਤਸ਼ਾਹੀ ਦੇ ਨਾਂ ਕੋਈ ਜਗੀਰ ਨਹੀਂ ਲੱਭੀ ਅੱਜ ਤੱਕ। ਆ ਸਿੱਖਾਂ ਨੇ ਲਾਈਆਂ ਨੇ ਮੁੜ ਕੇ ਜਗੀਰਾਂ ਅਤੇ ਸੋਨੇ ਲਿਆ ਲਿਆ ਕੇ ਲਾਏ ਆ, ਉਹਨਾਂ ਨੇ ਤਾਂ ਬਸ ਇਹੋ ਹੀ ਕੀਤਾ ਵੀ ਉਹਦਾ ਵੀ ਭਲਾ ਕਰਤਾ, ਉਹਦਾ ਵੀ ਭਲਾ ਕਰਤਾ। ਇਹ ਜਿਹੜੇ ਭਲਾ ਕਰਨ ਵਾਲੇ ਨੂੰ ਪਰਮਾਤਮਾ ਕਿਹਾ ਜਾਂਦਾ, ਅਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਪਛਾਣ ਕਰ ਲਓ ਵੀ ਪੂਰਾ ਕੌਣ ਵਾ, ਉਹਦੇ ਚਰਨਾਂ ਵਿੱਚ ਆਓ, ਜਦੋਂ ਵੀ ਆਓਗੇ ਉਹ ਤੁਹਾਡੀ ਰੱਖਿਆ ਕਰੇਗਾ ਜੀ। ਸੀਤਲਾ ਠਾਕੇ ਰਹਾਏ, ਸੀਤਲਾ ਆਦਿਕ ਫਿਰ ਹੋਰ ਜਿੰਨੇ ਵੀ ਵਿਘਨ ਪੈਂਦੇ ਨੇ ਸਭ ਨੂੰ ਰੋਕ ਦਿੰਦਾ ਹੈ, ਆਪਣੇ ਬੱਚਿਆਂ ਦੀ ਰਾਖੀ ਕਰਦਾ ਸਰਨ ਪਿਆਂ ਦੀ। ਵਿਘਨ ਗਏ ਹਰ ਨਾਈ, ਜਿਹੜਾ ਵੀ ਹਰੀ ਪਰਮੇਸ਼ਰ ਦਾ ਨਾਮ ਜਪੇਗਾ ਉਹਦੇ ਵਿਘਨ ਖਤਮ ਹੋ ਜਾਣਗੇ, ਕੋਈ ਮੁਸ਼ਕਲ ਨਹੀਂ ਪਵੇਗੀ। ਮੇਰਾ ਪ੍ਰਭ ਸਦਾ ਦਿਆਲਾ, ਮੇਰਾ ਮਾਲਕ ਹੈ ਹੀ ਦਿਆਲੂ, ਕੋਈ ਸਰਨ ਆਵੇ ਸਹੀ, ਮਹਾਰਾਜ ਕਿਸੇ ਨੂੰ ਖਾਲੀ ਨਹੀਂ ਮੋੜਦੇ। ਜੇ ਉੱਥੇ ਜਾਨ ਵੀ ਦੇਣੀ ਪਵੇ ਤਾਂ ਮਹਾਰਾਜ ਜਾਨ ਵਾਰਨ ਨੂੰ ਤਿਆਰ ਹੋ ਜਾਂਦੇ। ਇੱਦਾਂ ਦਾ ਮੇਰਾ ਸਤਿਗੁਰੂ ਪਿਆਰਾ ਹੈ ਜੀ। ਅਰਦਾਸ ਸੁਣੀ ਭਗਤ ਆਪਣੇ ਕੀ, ਆਪਣੇ ਪਿਆਰਿਆਂ ਦੀ ਅਰਦਾਸ ਸੁਣਦਾ ਹੈ, ਕਿਤੇ ਵੀ ਕੋ ਕਰੇ, ਇੱਥੇ ਕਰੇ, ਕੰਮ ਧੰਦਾ ਕਰਦਿਆਂ ਕੋਈ ਸਮੁੰਦਰੋਂ ਪਾਰ ਖਲੋਤਾ ਅਰਦਾਸ ਕਰੇ, ਉੱਥੇ ਵੀ ਮੇਰਾ ਮਾਲਕ ਅਰਦਾਸਾਂ ਸੁਣਦਾ ਹੈ ਜੀ। ਸਭ ਜੀ ਬਿਆ ਕਿਰਪਾਲਾ, ਸਭ 'ਤੇ ਕਿਰਪਾਲੂ ਆ, ਉਹ ਕਿਸੇ ਇੱਕ ਅੱਧੇ 'ਤੇ ਨਹੀਂ। ਮਹਾਰਾਜ ਦੀ ਕੋਈ ਨਿੰਦਿਆ ਕਰੇ, ਮਹਾਰਾਜ ਉਹਦੀ ਵੀ ਪਾਲਣਾ ਕਰਦੇ ਆ। ਕੋਈ ਉਸਤਤ ਕਰੇ, ਕੋਈ ਸਿਫਤ ਵਿੱਚ 2 ਬੋਲ ਬੋਲ ਜਾਵੇ, ਮਹਾਰਾਜ ਉਹਦੇ 'ਤੇ ਵੀ ਖੁਸ਼ ਨੇ। ਕੋਈ ਮਹਾਰਾਜ ਦੀ ਬਦਨਾਮੀ ਵਿੱਚ 2 ਅੱਖਰ ਬੋਲੇ ਤਾਂ ਮਹਾਰਾਜ ਉਹਨੂੰ ਵੀ ਕੁਛ ਨਹੀਂ ਕਹਿੰਦੇ, ਕਿਉਂਕਿ ਉਹਦਾ ਜਿਗਰਾ ਬੜਾ ਵੱਡਾ ਹੈ। ਸਾਚੇ ਸਾਹਿਬਾ ਗਹਿਰ ਗੰਭੀਰ, ਇਹ ਏਡਾ ਤਗੜਾ ਸੱਚਾ ਅਤੇ ਗਹਿਰ ਗੰਭੀਰ ਡੂੰਘੇ ਜਿਗਰੇ ਵਾਲਾ ਵਾ, ਇਹ ਛੋਟੀ ਮੋਟੀ ਗੱਲ ਨਾਲ ਡਾਵਾਂ ਡੋਲ ਨਹੀਂ ਹੁੰਦਾ ਜਿੱਦਾਂ ਲੋਕ ਭੁੜਕਣ ਲੱਗ ਪੈਂਦੇ।
रहो विचार मारे दस रहे हन रहाउ प्रभ करण कारण समरथा वाहेगुरु करता पुरख कारण बनाउंदा है दो चीजां ने जी एक करण ते एक कारण करण दा मतलब हुंदा जिन्हें कुछ कीता ते कारण दा मतलब हुंदा भी उह कीता क्यों कम करन वास्ते को कारण बना देना वाहेगुरु करते पुरख नूं धरती ते आउणा ही पिया क्योंकि मुगल जिहड़े सी उह शेरां वर्गे गाइयां दा मास पाड़ पाड़ के खाई जांदे सी इत्थे मनुखां दा घाण करी जांदे सी ते महाराज ने फिर कारण बना के ते आप धरती ते आ गए ते जे धरती ते आए ने तो उन्होंने जीआं दी हुण बाह वी फड़नी पैणी है महाराज आपे ही करन कारण ने आप ही सब गल विच समरथ हन हर सिमरत सब दुख लाथा सब कहिंदे ने भई जदों जदों वी किसे नूं को मुश्किल बने समाज विच ओ मेरे सतगुर दी शरण विच आओ हर एक गल का हल मेरे गुरु ग्रंथ साहब जी दे कोल आ जिहदी सरन आउण नाल सारे दुख लथ जांदे हन अपने दास की सुन बेनंती अपने दास की सुनी बेनंती जिहड़ा दास बन के आउंदा उहदी मारे बेनती सुणदे आ कल शामी कथा कर रहे सां एक सूबे काले खान ने जलंधर तो एक सी आई डी भेजिया अनवर खान वह मारे नूं परखदा फिरदा सी मैं वेना भला गुरु पूरा वा कि अधूरा वा जेब विचों दो मोहरां कढ लईआं एक मुठ दे विच घुट ली ते एक नूं सामणे कर छड़ी भी मैं एक मत्था टेकणा दूजी जे पूरा होऊ गुरु ते फिर पूरी मोहर लै ले वह अजे पैर ही रख्या मारे कहिंदे आओ अनवर खान तुहाडी मत ही पुठी आ मारे कहिंदे जिहदी मत पुठी होवे उह कदी सिद्धा कम कर ही नहीं सकदा वाहिगुरू वह कहिंदा जी मैं ते कीता ही कख नहीं अजे ते मैं आया ही हाँ ते तुसी मैनू आउंदे कहता भी मत पुठी आ मारे कहिंदे आ जिहड़ा बंदा गुरु नूं परखण आउंदा ना भी मैं वेहना भला भी उत्थे आ अरदास हो पूरी हो जांदी आ मैं वेहना भला भी उहदे विच किन्नी क करामात आ गरीब नवाज जी कहिंदे गुरु की करामात झलण जोगे तुसी हैगे जे भी किसे च ताकत हैगी आ भी गुरु ने कुछ कीता ते मुड़ के तुसी झल लोगे महाराज नूं उहनूं बिठा के सच्चे पातशाह जी कहिंदे आ गुरु द्वारे पैर पाया नहीं ते परखण वास्ते पहलों तैयार हो जाते जिदन गुरु ने परखिया उदन किसी के पैर नहीं लगने महारे ने कहा सी राजे जय चंद की राणी नूं तू लीरां पा के गोलियां वाले कपड़े पा के बह गई ना इत्थे तैनू चा वा लीरां पाउण दा तुहानूं राज भाग परमेश्वर ने दिता चंगा कपड़ा पा के संगत विच बहो जिदन रब ने तुहाडे को सब कुछ खो के तुहानूं लीरां पाउण वास्ते दित्तियां पता फेर लगना भी गरीबी हुंदी की है साहब कहिंदे ने जे उहने दित्ता वा ते पहनो ते पहनणो मारे कहिंदे ने बाहरों भावें रोब दब होवे अंदरों मन करके नीवे हो जो ते मारे ते घर परवान नहीं आए नहीं भी जे कोई चंगा कपड़ा पा के आ चलिया ते वह परवान नहीं हो लगा तुहानू दिते आ ते पाओ जिन्हां नूं नहीं दिते उन्हां नूं पुछो भी उन्हां दा हाल की है साहब गरीब नवाज सच्चे पातशाह जी कहिंदे ने अपने की बेनती सुणदा वा ते जे कोई होर किसे विचार नाल आवे ते उहनूं फिर मत भी दे दिंदा भी संगत विच आउणा कितना अगे सरवण करो जी सब नानक सुख सवंती जेडे जेडे दासा भाव नाल आए प्रेमा भगती नाल आए उन्हां दे सब दूर दुख करके ते उन्हां दियां रातां सुखां भरियां कर दित्तियां कहण दा भाव जेडे दुखी होण कुल दुनिया सौजूगी जेड़ा बंदा किसे बिपता च पिया उहनूं रोटी भी नहीं लंघूगी ते रात नूं नींद भी नहीं आऊगी नींदां किन्हां नूं आउंदियां ने जेडे तंदुरुस्त ने ते जेडे सुखी ने तन मन करके मारे कहिंदे तुसी दास बन के आओ सेवक बन के आओ तुहाडे तन ते मन दी जिम्मेवारी मेरी आ तुहानू दिने वी सुख रहूगा ते तुहानू रात नू वी सुख वाहिगुरु ऐसा गुरु सदा ही नमस्कार है ऐसे गुरु नू गुरु तेग बहादुर जी महाराज दे शहीदी पुरब दी विचार अज तो आरंभ हो गई आ चार दिन चलेगी महाराज मेहर करन सच्चे पातशाह आप सिर ते मेर भरिया हथ रख के सेवा लैन रही विचार कल तो फिर आप जी सरवण करनी नाल ही बेनती है जी कथा का समा बदल गया है अगे शवा से अरदास करते साढ़े छे बजे अरदास होगी 6:35 तो लैके तो 7:30 तक रोजाना हुण कथा होया करेगी ये समा आप जी नोट करो भुल्लां दी खिमा फतेह बुलाओ जी वाहेगुरु जी का खालसा वाहेगुरु जी की फतेह एक ओंकार सतनाम करता पुरख
निरपौ निर्वैर अकाल मूरत अजुनी सह पंगुर प्रसाद एक ओंकार सतनाम करता पुरख निरपौ निर्वैर अकाल मूरत अजुनी सह पंगुर प्रसाद एक ओंकार सतनाम करता पुरख निरपौ निर्वैर अकाल मूरत अजुनी सह पंगुर प्रसाद एक ओंकार सतनाम करता पुरख निरपौ निर्वैर अकाल मूरत अजुनी सह पंगुर प्रसाद एक ओंकार सतनाम करता पुरख निरपौ निर्वैर अकाल मूरत अजुनी सह पंगुर प्रसाद वाहे गुरु वाहे गुरु वाहे गुरु वाहे गुरु वाहे गुरु वाहेगुरु जी का खालसा वाहेगुरु जी की फतेह सतनाम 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 जी वाहेगुरु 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 जी जपो सतनाम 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 जी वाहेगुरु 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 जी संत जना मिल हर जस गायो संत जना मिल हर जस गायो कोट जन्म के दुख गवायो कोट जन्म के दुख गवायो जो चाहत सोई मन पायो जो चाहत सोई मन पायो कर कृपा हर नाम दिवायो कर कृपा हर नाम दिवायो सर्ब सुख हर नाम बढ़ाई सर्ब सुख हर नाम बढ़ाई गुर प्रसाद नानक मत पाई गुर प्रसाद नानक मत पाई वाहेगुरु जी का खालसा वाहेगुरु जी की फतेह।